रेडियो चैनल ਦੇ ਸੁਣਦੇ ਸਾਰੇ ਸਰੋਤਿਆਂ ਦਾ ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਸਵਾਗਤ। ਸੋ ਦੋਸਤੋ, ਇਸ ਵਕਤ ਗੱਲਬਾਤ ਦਾ ਦੌਰ ਹੈ ਜਿਹੜਾ ਉਹ ਚੱਲ ਰਿਹਾ ਪਰਮਵੀਰ ਸਿੰਘ ਬਾਠ ਸਾਹਿਬ ਦੇ ਨਾਲ। ਸੋ ਬਾਠ ਸਾਹਿਬ ਦੇ ਨਾਲ ਜਿਹੜੀ ਗੱਲਬਾਤ ਹੈ ਜੀ ਉਸ ਨੂੰ ਆਪਾਂ ਹੁਣ ਚਲਾਉਣਾ, ਅਸਲ ਦੇ ਵਿੱਚ ਚੱਲ ਨਹੀਂ ਰਿਹਾ, ਚੱਲਣ ਜਾ ਰਿਹਾ। ਸੋ ਸਭ ਤੋਂ ਪਹਿਲਾਂ ਸਾਰੇ ਉਹਨਾਂ ਸੱਜਣਾਂ ਦਾ ਧੰਨਵਾਦ ਜਿਨ੍ਹਾਂ ਦੇ ਸਹਿਯੋਗ ਦੇ ਸਦਕਾ ਸਾਡੀ ਤੇ ਤੁਹਾਡੀ ਗੱਲਬਾਤ ਤੇ ਸਾਂਝ ਪੈਂਦੀ ਹੈ। ਤੇ ਇੱਕ ਮੈਸੇਜ ਆ ਤੁਹਾਡੀ ਨਰਿੰਦਰ ਹੋਰਾਂ ਦੇ ਵੱਲੋਂ, ਕਹਿੰਦੇ ਆ ਜੀ ਕਿ ਜੇ ਤੁਸੀਂ ਇੰਡੀਆਨਾ ਦੇ ਵਿੱਚੋਂ ਤੇ ਉਹਨਾਂ ਨੂੰ ਚਾਹੀਦੇ ਟਰੱਕ ਡਰਾਈਵਰ ਤੇ ਓਨਰ ਆਪਰੇਟਰ, ਇੰਡੀਆਨਾ ਤੋਂ ਪੈਂਸਿਲਵੇਨੀਆ ਤੱਕ ਦਾ ਡੈਡੀਕੇਟ ਲੋਡ ਹੈ ਤੇ ਵਨ ਟਾਈਮ ਪੇਮੈਂਟ ਦਾ ਵਾਅਦਾ ਕਰਦੇ ਨੇ, ਤੇ ਫਿਰ ਤੁਸੀਂ ਸੋਢੀ ਟਰਾਂਸਪੋਰਟ ਦੇ ਨਾਲ ਤਾਲਮੇਲ ਕਰ ਲਓ। ਨੰਬਰ ਹੈ ਬਾਈ ਜੀ ਹੋਰਾਂ ਦਾ 317 701 4819 3177014119 ਦੇ ਉੱਤੇ। ਤੇ ਬੇਨ ਸਿੰਘ ਵਸਾਲ ਹੋ ਰਿਹਾ ਜਿਹੜੇ ਜੀ, ਇਹ ਵੀ ਇੰਡੀਆਨਾ ਤੋਂ ਸਲਾਹ ਦਿੰਦੇ ਆ ਕਿ ਜੇ ਤੁਸੀਂ ਪੇਪਰ ਵਰਕ ਕਰਾਉਣਾ ਇਮੀਗ੍ਰੇਸ਼ਨ ਨਾਲ ਰਿਲੇਟਡ, ਟਰੱਕ ਰਿਲੇਟਡ ਪੇਪਰ ਵਰਕ ਹੈ, ਅਕਾਊਂਟਿੰਗ ਰਿਲੇਟਡ ਵੀ ਪੇਪਰ ਵਰਕ ਹੈ, ਰੀਅਲ ਐਸਟੇਟ ਦਾ ਕੋਈ ਕੰਮ ਹੈ, ਘਰ ਖਰੀਦਣਾ ਵੇਚਣਾ, ਲੋਨ ਚਾਹੀਦਾ, ਇਨਵੈਸਟਮੈਂਟ ਕਰਨੀ ਹੈ, ਤਾਂ ਫਿਰ ਇੱਕ ਨਾਂ ਯਾਦ ਰੱਖ ਲਓ, ਬੈਨ ਸਿੰਘ ਵਸਾਲ। ਨੰਬਰ 317 809 1818 3178091818 ਦੇ ਉੱਤੇ ਤਾਲਮੇਲ ਕਰ ਲਓ। ਤੇ ਅਗਲੀ ਗੱਲ ਕਰਦੇ ਹਾਂ ਬਾਠ ਸਾਹਿਬ ਦੇ ਨਾਲ। ਜੀ ਬਾਠ ਸਾਹਿਬ, ਸਵਾਗਤ, ਸਤਿ ਸ਼੍ਰੀ ਅਕਾਲ ਜੀ। ਸ਼ੁਕਰੀਆ, ਮਿਹਰਬਾਨੀ ਸੁਖਨਾਬ ਜੀ। ਰੇਡੀਓ ਚੈਨਲ ਪ੍ਰਦੇਸ਼ੀ ਦੇ ਸਰੋਤਿਆਂ ਨੂੰ ਪਿਆਰ ਅਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਬਹੁਤ ਮਿਹਰਬਾਨੀ ਬਾਠ ਸਾਹਿਬ, ਜੁੜੇ ਹੋ ਤੁਸੀਂ। ਔਰ ਹਫ਼ਤਾਵਾਰੀ ਖਬਰਾਂ ਜਿਹੜੀਆਂ ਜੀ ਉਹ ਲਗਭਗ ਹੋ ਚੁੱਕੀਆਂ, ਕਿਉਂਕਿ ਅੱਜ ਨਵਾਂ ਹਫ਼ਤਾ ਸ਼ੁਰੂ ਹੋਇਆ। ਸਪਤਾਹ ਖਬਰਾਂ ਦਾ ਸਪਤਾਹ ਲੈ ਕੇ ਹਾਜ਼ਰ ਹਾਂ ਜੀ। ਔਰ ਗੁਰਦਾਸਪੁਰ ਦੀ ਉਪ ਚੋਣ ਦੇ ਵਿੱਚ ਕੀ ਕੁਝ ਹੋ ਰਿਹਾ ਜੀ, ਕਿਵੇਂ ਕਿਵੇਂ ਜੁਗਾੜਬੰਦੀਆਂ ਹੋ ਰਹੀਆਂ, ਕਿਵੇਂ ਕਿਵੇਂ ਭਰਮਾਇਆ ਤੇ ਵਿਚਕਾਰਿਆ ਜਾ ਰਿਹਾ ਵੋਟਰਾਂ ਨੂੰ। ਸੁਖਨਾਬ ਜੀ, ਇਸ ਵੇਲੇ ਦੋ ਤਰ੍ਹਾਂ ਦੀ ਚੋਣ ਮੁਹਿੰਮ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈ। ਇੱਕ ਜਿਹੜੀ ਸਵੇਰੇ 8 ਵਜੇ ਸ਼ੁਰੂ ਹੁੰਦੀ ਹੈ ਤੇ ਸ਼ਾਮ ਨੂੰ 6 ਤੋਂ ਲੈ ਕੇ 7 ਵਜੇ ਦੇ ਵਿੱਚ ਖਤਮ ਹੋ ਜਾਂਦੀ ਹੈ ਜੀ। ਉਹ ਚੋਣ ਮੁਹਿੰਮ ਹੈ ਜਿਹੜੀ ਸਾਨੂੰ ਨਜ਼ਰ ਆਉਂਦੀ ਹੈ ਮੀਟਿੰਗਾਂ ਦੇ ਰੂਪ ਦੇ ਵਿੱਚ, ਰੈਲੀਆਂ ਦੇ ਰੂਪ ਦੇ ਵਿੱਚ, ਪ੍ਰੈਸ ਕਾਨਫਰੰਸਾਂ ਦੇ ਰੂਪ 'ਚ। ਇੱਕ ਚੋਣ ਮੁਹਿੰਮ ਹੈ ਜਿਹੜੀ ਰਾਤ ਨੂੰ 9 ਵਜੇ ਸ਼ੁਰੂ ਹੁੰਦੀ ਹੈ ਤੇ 12-1 ਵਜੇ ਤੱਕ ਰਾਤ ਨੂੰ ਚੱਲਦੀ ਹੈ। ਪਹਿਲੀ ਮੁਹਿੰਮ ਦੇ ਵਿੱਚ ਆਪਣੀ ਪਾਰਟੀ ਦੀ ਸਿਫਤ ਕੀਤੀ ਜਾਂਦੀ ਹੈ, ਦੂਜੀਆਂ ਪਾਰਟੀਆਂ ਨੂੰ ਮਾੜੀਆਂ ਆਖਿਆ ਜਾਂਦਾ ਹੈ। ਤੇ ਦੂਸਰੀ ਮੁਹਿੰਮ ਜਿਹੜੀ ਰਾਤ ਦੇ ਹਨੇਰੇ ਦੇ ਵਿੱਚ ਚੱਲਦੀ ਹੈ, ਉਹਦੇ ਵਿੱਚ ਵਿਰੋਧੀ ਪਾਰਟੀਆਂ ਦੇ ਬੰਦਿਆਂ ਨੂੰ ਤੋੜ ਕੇ ਆਪਣੀ ਪਾਰਟੀ ਦੇ ਨਾਲ ਜੋੜਨ ਦਾ ਸਿਲਸਿਲਾ ਜਿਹੜਾ ਉਹ ਸ਼ੁਰੂ ਹੋ ਗਿਆ। ਲਿਸਟਾਂ ਬਣ ਰਹੀਆਂ ਕਿ ਵਿਰੋਧੀ ਪਾਰਟੀਆਂ ਦਾ ਕਿਹੜਾ ਬੰਦਾ ਤਿਲਕ ਸਕਦਾ, ਕਿਸ ਮੁੱਦੇ ਦੇ ਉੱਤੇ ਤਿਲਕ ਸਕਦਾ ਤੇ ਉਹਨੂੰ ਤਿਲਕਾਉਣਾ ਕਿਵੇਂ ਹੈ। ਤੇ ਕੰਮ 2-4 ਦਿਨਾਂ ਦੇ ਵਿੱਚ ਸ਼ੁਰੂ ਹੋ ਜਾਣਾ ਕਿ ਇਸ ਪਾਰਟੀ ਦੇ ਇੰਨੇ ਬੰਦੇ ਇਸ ਪਿੰਡ ਦੇ ਵਿੱਚੋਂ ਪਾਰਟੀ ਛੱਡ ਕੇ ਫਲਾਨੀ ਪਾਰਟੀ ਦੇ ਵਿੱਚ ਜਾ ਰਲੇ। ਦੂਸਰੇ ਪਾਸੇ ਸੁਖਨਾਬ ਜੀ, ਜਿਹੜਾ ਸਭ ਤੋਂ ਵੱਡਾ ਮਸਲਾ ਕਿ ਅੱਜ ਸਵਰਨ ਸਲਾਰੀਆ ਸਕੂਟਰ ਤੇ ਬੈਠੇ ਹੋਏ ਸੀ ਪਿਛਲੀ ਸੀਟ ਤੇ ਜੀ, ਤੇ ਮੇਰੇ ਸਕੂਟਰ ਚਲਾ ਰਹੇ ਸੀ ਮਾਸਟਰ ਮੋਹਨ ਲਾਲ ਹੋਰੀ, ਜਿਹੜੇ ਕਦੇ ਮੰਤਰੀ ਵੀ ਬਣੇ ਸੀ, MLA ਵੀ ਬਣੇ ਸੀ, ਹੁਣ ਟਿਕਟਾਂ ਦਾ ਰੌਲਾ ਰੱਪਾ ਜਿਹਾ ਪੈ ਜਾਂਦਾ। ਮਾਸਟਰ ਮੋਹਨ ਲਾਲ ਹੋਰੀ ਸਕੂਟਰ ਚਲਾਈ ਜਾਂਦੇ ਸੀ, ਹੌਲੀ ਹੌਲੀ ਸਵਰਨ ਸਲਾਰੀਆ ਹੋਰੀ ਪਿੱਛੇ ਬੈਠੇ ਸੀ। ਕੱਲ੍ਹ ਨੂੰ ਤਸਵੀਰਾਂ ਮੋਟੀਆਂ ਮੋਟੀਆਂ ਛਪਣਗੀਆਂ, ਵਰਕਰਾਂ ਨੂੰ ਵੀ ਚੰਗਾ ਲੱਗਾ, ਆਮ ਲੋਕਾਂ ਨੂੰ ਵੀ ਚੰਗਾ ਲੱਗਾ। ਪਰ ਨਾਲ ਦੀ ਨਾਲ ਰੌਲਾ ਇਹ ਪੈ ਗਿਆ ਕਿ ਭਾਈ ਦੋਵਾਂ ਨੇ ਉਲੰਘਣਾ ਕੀਤੀ ਹੈ ਕਾਨੂੰਨ ਦੀ, ਕਿਉਂਕਿ ਦੋਵਾਂ ਨੇ ਹੈਲਮਟ ਨਹੀਂ ਸੀ ਪਾਇਆ ਜੀ। ਰੌਲਾ ਇਹ ਵੀ ਪੈ ਗਿਆ ਕਿ ਜਿਹੜੇ ਬੰਦੇ ਛੋਟੇ ਛੋਟੇ ਅੱਜ ਕਾਨੂੰਨ ਭੰਨਣਗੇ, ਉਹਨਾਂ ਨੇ ਕੱਲ ਨੂੰ ਵੱਡੇ ਕਾਨੂੰਨ ਦੀ ਮੁੱਛਾਂ ਪਾਉਣ ਦਾ ਯਤਨ ਕਰਨਾ। ਉਧਰ ਸਵਰਨ ਸਲਾਰੀਆ ਅਜੇ ਤੱਕ ਵੀ ਬੀਬੀ ਕਵਿਤਾ ਖੰਨਾ ਨੂੰ ਨਾਲ ਤੋੜਨ ਦੇ ਵਿੱਚ ਕਾਮਯਾਬ ਨਹੀਂ ਹੋਏ। ਉਧਰ ਸੁਨੀਲ ਜਾਖੜ ਅਜੇ ਤੱਕ ਵੀ ਪ੍ਰਤਾਪ ਸਿੰਘ ਬਾਜਵਾ ਹੁਣਾਂ ਦੇ ਰਾਹਾਂ ਦੇ ਵਿੱਚ ਅੱਖੀਆਂ ਵਿਛਾ ਕੇ ਬੈਠੇ ਹੋਏ ਨੇ ਤੇ ਕਦੋਂ ਬਾਜਵਾ ਸਾਹਿਬ ਨਾਲ ਤੁਰਨ। ਤੇ ਤੀਸਰੇ ਪਾਸੇ ਆਮ ਆਦਮੀ ਪਾਰਟੀ ਦੇ ਜਿਹੜੇ ਸੁਰੇਸ਼ ਖਜੂਰੀਆ ਸਾਹਿਬ ਨੇ, ਉਹਨਾਂ ਨੂੰ ਤਾਂ ਲੱਗਦਾ ਸੀ ਕਿ ਆਮ ਆਦਮੀ ਪਾਰਟੀ ਨੇ ਤਾਂ ਘੱਟੋ ਘੱਟ ਨਾਲ ਤੁਰਨਾ ਹੀ ਹੈ, ਬਾਕੀ ਮੇਰੀ ਛਵੀ ਸਾਫ਼ ਸੁਥਰੀ ਹੈ, 4 ਵੋਟਾਂ ਵੱਧ ਜਾਣਗੀਆਂ। ਪਰ ਜਿਸੇ ਤਰੀਕੇ ਆਮ ਆਦਮੀ ਪਾਰਟੀ ਦੀ ਇੱਕ ਵਿਵਸਥਾ ਦੀ ਡਿੱਗੀ ਹੈ, ਉਹਦੇ ਕਰਕੇ ਸੁਖਨਾਬ ਜੀ ਕਿਤੇ ਨਾ ਕਿਤੇ ਲੱਗਦਾ ਕਿ ਆਮ ਆਦਮੀ ਪਾਰਟੀ ਘਾਟੇ ਤੇ ਜ਼ਰੂਰ ਜਾਏਗੀ। ਹਾਲਾਂਕਿ ਜਿੱਡਾ ਵੱਡਾ ਅਹੁਦਾ ਉਸ ਬੰਦੇ ਨੂੰ ਦਿੱਤਾ ਗਿਆ ਸੀ, ਉੱਡਾ ਵੱਡਾ ਉਹਦਾ ਕੱਦ ਬੁੱਤ ਜੇ ਹੈ ਨਹੀਂ ਸੀ ਜੀ। ਕਮਲਪ੍ਰੀਤ ਸਿੰਘ ਸਾਥੀ ਗੁਰਦਾਸਪੁਰ ਦੇ ਨਾਲ ਸੰਬੰਧਿਤ ਹੈ, ਕਾਦੀਆਂ ਤੋਂ ਵਿਧਾਨ ਸਭਾ ਦੀ ਚੋਣ ਲੜੀ ਸੀ। 14,000 ਦੇ ਕਰੀਬ ਜਿਹੜੀਆਂ ਉਹਨਾਂ ਨੂੰ ਵੋਟਾਂ ਪਈਆਂ ਸੀ, 14,657। ਤੀਸਰੇ ਨੰਬਰ ਤੇ ਰਹੇ ਸੀ ਤੇ ਸਭ ਤੋਂ ਵੱਡੀ ਗੱਲ ਜ਼ਮਾਨਤ ਜ਼ਬਤ ਹੋਈ ਸੀ। ਪਰ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਮਾਝਾ ਜ਼ੋਨ ਦਾ ਜਿਹੜਾ ਉਹ ਇੰਚਾਰਜ ਬਣਾਤਾ ਸੀ। ਜਦੋਂ ਹੁਣ ਢਾਂਚਾ ਦੁਬਾਰਾ ਬਣਾਇਆ, ਉਹਦੇ ਵਿੱਚ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਇਹ ਸਾਰੇ ਜ਼ਿਲ੍ਹੇ ਆਉਂਦੇ ਆ। ਤੇ ਸਾਰੇ ਜ਼ਿਲ੍ਹਿਆਂ ਦਾ ਪ੍ਰਧਾਨ ਜਦੋਂ ਲੋਕ ਸਭਾ ਦੀ ਜ਼ਿਮਨੀ ਚੋਣ ਦੇ ਮੌਕੇ ਦੇ ਉੱਤੇ ਆ ਕੇ ਪਾਰਟੀ ਦੇ ਉੱਤੇ ਇਹ ਦੋਸ਼ ਲਾਉਂਦਾ ਹੈ ਕਿ ਭਾਈ ਸਾਡੀ ਪਾਰਟੀ ਨੇ ਤਾਂ ਮੈਨੂੰ ਬਣਦਾ ਮਾਣ ਸਤਿਕਾਰ ਨਹੀਂ ਦਿੱਤਾ,
पार्टी ने तो अपना उम्मीदवार खड़ा किया तो साडे तो पुछया तक भी नहीं, उपरों जिहड़ा पैराशूट बिना ही बंदा लिया के खड़ा कर दिता। वो तो कहते अज तक कदे आम आदमी पार्टी की मीटिंग च नहीं आया। तो सारियां गल्लां कमलप्रीत काकी दीयां ठीक हो सकदियां, फिर मौके ते जाके उन्हां दा अस्तीफा तो परेशान भी कर सकदा। पर जे आपां थोड़ा जिहा सुखनैब जी पिछे नहीं जाइए तो जदों कमलप्रीत काकी नूं कादियां विधान सभा हल्के तो आम आदमी पार्टी ने टिकट दी है तो उदों कमलप्रीत काकी नूं भी आम आदमी पार्टी च 24 घंटे नहीं सी हुई। इन्हां नूं भी कई बंदियां तो अगे पिछे करके टिकट दी गई सी। इस करके जिहड़ा बंदा आप इहदा टिकट लै बैठा है तो अज जो सुरेश खजूरिया और अगे बारे कहे तो पाइए बंदा नवा है, हालांकि वो आम आदमी पार्टी से ज्यादा सरगर्म हो ना हो, पुराने नहीं आम आदमी पार्टी। दूसरे पासे ये जिहड़े कमलप्रीत काकी होरां ने अज अस्तीफा दिता है वो कदे अकाली दल के बहुत नेड़े सी, कई अहुदियां ते भी रहे। ਉਹਦੇ ਤੋਂ ਬਾਅਦ ਇਹਨਾਂ ਨੇ ਅਕਾਲੀ ਦਲ ਛੱਡ ਦਿੱਤਾ, ਮਨਮਟਾਵ ਜਿਹਾ ਹੋ ਗਿਆ ਕਿ ਵੱਡੇ ਲੀਡਰਾਂ ਦੇ ਨਾਲ ਜਿਨ੍ਹਾਂ ਦੇ ਖਿਲਾਫ ਇਹਨਾਂ ਨੇ ਐਤਕੀ ਚੋਣ ਲੜੀ ਤੇ ਪਗੜੀ ਸੰਭਾਲ ਦਿੱਤਾ ਲਹਿਰ ਸ਼ੁਰੂ ਕਰ ਲਈ ਕਿ ਜਿਹੜੇ ਮਾਝੇ ਦੇ ਖਾਸ ਤੌਰ ਤੇ ਪਠਾਨਕੋਟ ਤੇ ਗੁਰਦਾਸਪੁਰ ਦੇ ਕਿਸਾਨ ਨੇ, ਜਿਹੜੇ ਗੰਨਾ ਉਤਪਾਦਕ ਨੇ, ਉਹਨਾਂ ਨੂੰ ਪੈਸੇ ਲੈ ਕੇ ਦੇਣ ਦੇ ਵਿੱਚ ਮੋਹਰੀ ਭੂਮਿਕਾ ਅਦਾ ਕਰਨ ਲੱਗ ਪਏ। ਇਹਨਾਂ ਨੇ ਗੁਰਦਾਸਪੁਰ ਦੇ ਵਿੱਚ ਸੜਕਾਂ ਰੋਕੀਆਂ, ਮੁਕੇਰੀਆਂ ਦੇ ਵਿੱਚ ਟ੍ਰੇਨਾਂ ਤੇ ਸੜਕਾਂ ਰੋਕੀਆਂ, ਫਿਰ ਫਗਵਾੜੇ ਦੇ ਵਿੱਚ, ਫਿਰ ਕਰਤਾਰਪੁਰ ਦੇ ਵਿੱਚ ਕਈ ਪਰਚੇ ਵੀ ਦਰਜ ਹੋਏ, ਕੁਝ ਇੱਕ ਦਿਨ ਜੇਲ੍ਹ ਦੇ ਵਿੱਚ ਵੀ ਰਹਿ ਕੇ ਆਏ ਇਸੇ ਸੰਘਰਸ਼ ਦੇ ਕਰਕੇ। ਤੇ ਆਮ ਆਦਮੀ ਪਾਰਟੀ ਤੋਂ ਇਸੇ ਸੰਘਰਸ਼ ਦੇ ਬਲਬੂਤੇ ਟਿਕਟ ਵੀ ਲੱਗੇ ਪਰ ਜ਼ਮਾਨਤ ਜ਼ਬਤ ਹੋਈ। ਉਹਦੇ ਤੋਂ ਬਾਅਦ ਪਾਰਟੀ ਨੇ ਮਾਝਾ ਜ਼ੋਨ ਦਾ ਇੰਚਾਰਜ ਬਣਾਤਾ ਕਿਉਂਕਿ ਬਹੁਤੇ ਜਿਹੜੇ ਧਾਕੜ ਤੇ ਵੱਡੇ ਲੀਡਰ ਸੀ ਆਮ ਆਦਮੀ ਪਾਰਟੀ ਦੇ ਉਹ ਪਾਰਟੀ ਨੂੰ ਅਲਵਿਦਾ ਆਖਦੇ। ਤੇ ਹੁਣ ਇਸ ਬੰਦੇ ਦਾ ਕਹਿਣਾ ਕਿ ਮੈਨੂੰ ਪਾਰਟੀ ਨੇ ਪੂਰਾ ਮਾਨ ਸਤਿਕਾਰ ਨਹੀਂ ਦਿੱਤਾ। ਮੈਂ ਬੜਾ ਸੁਖਨੈਬ ਜੀ ਇਸ ਗੱਲ ਦੇ ਉੱਤੇ ਹੈਰਾਨ ਤੇ ਪਰੇਸ਼ਾਨ ਹਾਂ ਕਿ ਤੁਸੀਂ ਟਿਕਟ ਲਈ ਲੜੇ, ਜ਼ਮਾਨਤ ਜ਼ਬਤ ਹੋ ਗਈ, ਇਹਦੇ ਬਾਵਜੂਦ ਵੀ ਤੁਹਾਨੂੰ ਤੁਹਾਡੇ ਹਲਕੇ ਚੋਂ ਕੱਢ ਕੇ 4-5 ਜ਼ਿਲ੍ਹਿਆਂ ਦਾ ਇੰਚਾਰਜ ਬਣਾਤਾ ਤੇ ਤੁਸੀਂ ਕਹਿੰਦੇ ਸਾਨੂੰ ਅਜੇ ਮਾਨਦਾਨ ਨਹੀਂ ਮਿਲਿਆ। ਆਮ ਆਦਮੀ ਪਾਰਟੀ ਨੂੰ ਇਸ ਗੱਲ ਦਾ ਨੁਕਸਾਨ ਤਾਂ ਜ਼ਰੂਰ ਹੋਏਗਾ ਪਰ ਕਿਤੇ ਨਾ ਕਿਤੇ ਪਾਰਟੀ ਦੇ ਲਈ ਇੱਕ ਸਬਕ ਵੀ ਹੈ ਕਿ ਜਿਹਨਾਂ ਬੰਦਿਆਂ ਨੂੰ ਤੁਸੀਂ ਟਿਕਟਾਂ ਦਿੱਤੀਆਂ ਸੀ 3 ਤਾਂ ਉਹਨਾਂ ਦੇ ਵਿੱਚੋਂ ਪਹਿਲਾਂ ਹੀ ਨਹੀਂ ਆਉਂਦੇ। 9 ਵਿਧਾਨ ਸਭਾ ਹਲਕੇ ਨੇ 3 ਬੰਦੇ ਜਿਹੜੇ ਹਾਰੇ ਹੋਏ ਸੀ ਉਹ ਪਹਿਲਾਂ ਹੀ ਨਹੀਂ ਆਉਂਦੇ, ਪਰ ਉਹ ਆਉਂਦੇ ਨਹੀਂ ਆਉਂਦੇ ਸੁਖਨੈਬ ਜੀ ਬਹੁਤਾ ਫਰਕ ਨਹੀਂ ਪੈਣਾ ਕਿਉਂਕਿ ਲੈ ਦੇ ਕੇ ਤਿੰਨਾਂ ਦੀਆਂ ਵੋਟਾਂ 12,000 ਤੋਂ ਵੱਧ ਨਹੀਂ ਸੀ। ਦਲਾ ਵੀ ਲਈਏ ਜੇ ਸਾਰੀਆਂ ਇਕੱਠਾ ਵੀ ਕਰ ਲਈਏ। ਦੂਜੇ ਪਾਸੇ ਚੌਥੇ ਬੰਦੇ ਗੁਰਪ੍ਰੀਤ ਸਿੰਘ ਘੁੱਗੀ ਬ੍ਰਾਂਚ ਜਿਹੜੇ ਪਾਰਟੀ ਛੱਡ ਕੇ ਉਹਨੇ ਆਉਣਾ ਕੀ ਹੈ। ਹੁਣ 5ਵੇਂ ਬੰਦੇ ਕਮਲਪ੍ਰੀਤ ਸਿੰਘ ਕਾਕੀ ਹੋ ਗਿਆ। ਇਸ ਨੂੰ ਲੈ ਦੇ ਕੇ 9 ਦੇ ਵਿੱਚੋਂ 5 ਵਿਧਾਨ ਸਭਾ ਹਲਕਿਆਂ ਤੋਂ 6 ਮਹੀਨੇ ਪਹਿਲਾਂ ਚੋਣ ਲੜਨ ਵਾਲੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਖਜੂਰੀਆ ਸਾਹਿਬ ਦੇ ਨਾਲ ਨਹੀਂ ਤੁਰ ਰਹੇ ਤੇ ਬਾਕੀ 4 ਬੰਦੇ ਬਾਕੀ ਬਚੇ ਨੇ ਉਹ ਨਾਲ ਤੁਰ ਰਹੇ ਨੇ। ਦੇਖਦੇ ਆ ਕਿ ਕਿੰਨੀਆਂ ਕੁ ਵੋਟਾਂ ਜਿਹੜੀਆਂ ਉਹਨਾਂ ਦੇ ਬੋਝੇ ਦੇ ਵਿੱਚੋਂ ਨਿਕਲਦੀਆਂ। ਦੂਸਰੇ ਪਾਸੇ ਹੈਰਾਨੀ ਦੀ ਗੱਲ ਇਹ ਵੀ ਹੈ ਕਿ ਜਿੱਥੇ ਗੁਰਦਾਸਪੁਰ ਦੇ ਵਿੱਚ ਮੁੰਬਈ ਤੋਂ ਆ ਕੇ ਜਿੱਤ ਜਿਹੜਾ ਵਿਨੋਦ ਖੰਨਾ, ਬੀਬੀ ਸੁਖਵੰਤ ਕੌਰ ਭਿੰਡਰ ਦੀ ਕਦੇ ਸੂਤੀ ਬੋਲਦੀ ਹੁੰਦੀ ਸੀ ਕਿਉਂਕਿ ਸੁਖਨੈਬ ਜੀ ਮੈਨੂੰ ਯਾਦ ਆ ਜਦੋਂ ਮੈਂ ਪ੍ਰਾਇਮਰੀ ਸਕੂਲ ਦੇ ਵਿੱਚ 5ਵੀਂ ਜਮਾਤ ਦੇ ਵਿੱਚ ਪੜ੍ਹਦਾ ਸੀ ਤਾਂ ਉਦੋਂ 2 ਨਾਂ ਜਿਹੜੇ ਬੜੇ ਮਹੱਤਵਪੂਰਨ ਹੁੰਦੇ ਸੀ ਮਾਝੇ ਦੇ ਵਿੱਚ, ਇੱਕ ਬੀਬੀ ਸੁਖਵੰਤ ਕੌਰ ਭਿੰਡਰ ਦਾ ਤੇ ਦੂਜਾ ਰਘੁਨੰਦਨ ਲਾਲ ਭਾਟੀਆ ਦਾ। ਇਹਨਾਂ ਨੇ ਕਦੇ ਗੁਰਦਾਸਪੁਰ ਨਹੀਂ ਸੀ ਹਾਰਿਆ ਤੇ ਉਹਨਾਂ ਨੇ ਕਦੇ ਅੰਮ੍ਰਿਤਸਰ ਨਹੀਂ ਸੀ ਹਾਰਿਆ। ਉਦੋਂ ਲੱਗਦਾ ਵੀ ਹੁੰਦਾ ਸੀ ਕਿ ਅਕਾਲੀ ਭਾਜਪਾ ਵਾਲੇ ਜਿਹਨੂੰ ਮਰਜ਼ੀ ਬਦਲ ਕੇ ਹਰ 5 ਸਾਲੀ ਖੜਾ ਕਰਦੇ ਆ, ਪਰ ਇਹ 2 ਬੰਦੇ ਜਿਹੜੇ ਆ ਇਹਨਾਂ ਤੋਂ ਕਦੇ ਉਹ ਜਿੱਤ ਨਹੀਂ ਸਕੇ। ਕਦੇ ਗੱਪਸ਼ੇਪ ਕਰਨਾ, ਕਦੇ ਇੱਧਰ ਟਿਕੜਮ ਲੜਾ, ਕਦੇ ਇੱਧਰ ਟਿਕੜਮ ਲੜਾ। ਸੋ ਸੁਖਵੰਤ ਕੌਰ ਭਿੰਡਰ ਵੀ ਜਿੱਤਦੇ ਰਹੇ, ਵਿਨੋਦ ਖੰਨਾ ਵੀ ਜਿੱਤਦੇ ਰਹੇ, ਪ੍ਰਤਾਪ ਸਿੰਘ ਬਾਜਵਾ ਵੀ ਜਿੱਤਦੇ ਰਹੇ। ਕਈ ਕੁਝ ਇੱਥੇ ਘਟਿਆ ਵਾਪਰਿਆ ਪਰ ਇਹ ਜਿਹੜਾ ਬਾਰਡਰ ਦਾ ਏਰੀਆ ਉੱਥੋਂ ਦੇ 4 ਪਿੰਡਾਂ ਦੇ ਬਾਰੇ ਤਾਂ ਅੱਜ ਏਦਾਂ ਦੀ ਰਿਪੋਰਟ ਮਿਲੀ ਹੈ ਕਿ ਅੱਜ ਤੱਕ ਕੋਈ ਕੈਂਡੀਡੇਟ ਵੀ ਨਹੀਂ ਆਇਆ ਜਿੱਥੇ ਬੰਦੇ ਨੇ ਤਾਂ ਪੈਰ ਉੱਤੇ ਕੀ ਪਾਉਣਾ। ਬਿਲਕੁਲ ਬਾਰਡਰ ਦੇ ਕੋਲ ਨੇ ਪਿੰਡ ਤੇ ਪਿੰਡ ਜਿਹੜੇ ਨੇ ਉਹ ਕਹਿੰਦੇ ਆ ਇੱਕ ਦਾ ਨਾਮ ਮਿਆਣੀਆਂ, ਦੂਜਾ ਸਲਾਚਾ, ਤੀਜਾ ਚੱਕਰੀ ਤੇ ਚੌਥਾ ਚੌਂਤਰਾ। ਹੁਣ ਚੌਂਤਰਾ ਪਿੰਡ ਤੇ ਬਾਕੀ ਜਿਹੜੇ 3 ਪਿੰਡ ਨੇ ਵੋਟਾਂ 900, ਇੱਕੋ ਹੀ ਪੋਲਿੰਗ ਬੂਥ। ਉਹ ਕਹਿੰਦੇ ਕਿ ਭਾਈ ਆ ਦੇਖ ਲਓ 3 ਹਫ਼ਤੇ ਰਹਿ ਗਏ ਪਰ ਸਾਨੂੰ ਅਜੇ ਤੱਕ ਇਹ ਨਹੀਂ ਪਤਾ ਕਿ ਕਿਹੜੀ ਪਾਰਟੀ ਨੇ ਕਿਹੜੇ ਬੰਦੇ ਨੂੰ ਟਿਕਟ ਦਿੱਤੀ ਹੈ। ਉਹਨਾਂ ਨੂੰ ਪੁੱਛਿਆ ਕਿ ਪਿਛਲੀ ਵਾਰੀ ਵਿਨੋਦ ਖੰਨਾ ਜਿੱਤੇ ਸੀ, ਪ੍ਰਤਾਪ ਸਿੰਘ ਬਾਜਵਾ ਹਾਰੇ ਸੀ, ਉਹ ਕਹਿੰਦੇ ਦੋਨਾਂ ਚ ਕੋਈ ਨਹੀਂ ਸੀ ਆਇਆ। ਉਹਦੇ ਤੋਂ ਪਹਿਲਾਂ ਪੁੱਛਿਆ ਕਹਿੰਦੇ ਉਦੋਂ ਵੀ ਨਹੀਂ ਸੀ ਕੋਈ ਆਇਆ। ਉਹ ਕਹਿੰਦੇ ਕਿ ਅੱਜ ਤੱਕ ਕਦੇ ਲੋਕ ਸਭਾ ਦੀ ਚੋਣ ਜਦੋਂ ਲੜੀ ਜਾਂਦੀ ਹੈ ਸਾਡੇ 4 ਪਿੰਡਾਂ ਦੇ ਵਿੱਚ ਕੋਈ ਉਮੀਦਵਾਰ ਆਉਂਦਾ ਹੀ ਨਹੀਂ। ਅਸੀਂ ਵੋਟ ਪਾ ਦਈਏ ਨਾ ਪਾ ਦਈਏ ਸਾਡੀ ਕੋਈ ਅਹਿਮੀਅਤ ਹੀ ਨਹੀਂ। ਦੇਖੋ ਸੁਖਨੈਬ ਜੀ ਗੱਲ ਇਹ ਹੈ ਕਿ ਵੋਟਾਂ ਘੱਟ ਹੋਣ ਜਾਂ ਵੱਧ ਹੋਣ, ਇੱਕ ਤਾਂ ਬੰਦੇ ਪਹਿਲੇ ਬਾਰਡਰ ਤੇ ਬੈਠੇ ਆ। ਬਾਰਡਰ ਦੇ ਲੋਕਾਂ ਦੀਆਂ ਸਮੱਸਿਆਵਾਂ ਵੈਸੇ ਹੀ ਮੈਦਾਨੀ ਇਲਾਕਿਆਂ ਦੇ ਨਾਲ ਬਾਕੀ ਪੰਜਾਬ ਦੇ ਨਾਲ ਦੁੱਗਣੀਆਂ ਤਿੱਗਣੀਆਂ। ਦੂਸਰਾ ਉਹ ਬੁਨਿਆਦੀ ਸਹੂਲਤਾਂ ਦੀ ਬਹੁਤ ਵੱਡੀ ਘਾਟ ਦੇ ਨਾਲ ਜੂਝ ਰਹੇ ਆ ਤੇ ਤੀਸਰਾ ਜਦੋਂ ਲੀਡਰਸ਼ਿਪ ਉਹਨਾਂ ਦੇ ਨਾਲ ਇਸ ਤਰੀਕੇ ਦਾ ਵਿਵਹਾਰ ਕਰਦੀ ਹੈ ਤਾਂ ਇਹਦਾ ਮਤਲਬ ਹੈ ਕਿ ਬਿਨਾਂ ਹਸਪਤਾਲ ਤੋਂ, ਬਿਨਾਂ ਕਿਸੇ ਬਹੁਤ ਵਧੀਆ ਸਕੂਲ ਤੋਂ, ਬਿਨਾਂ ਕਿਸੇ ਉਦਯੋਗ ਤੋਂ ਇਹ ਜਿਹੜੇ ਲੋਕ ਉੱਥੇ ਦਿਨ ਕਟੀ ਕਰ ਰਹੇ ਆ ਉਹ ਤਾਂ ਰਿਫਿਊਜੀ ਕਿਸਮ ਦੇ ਲੋਕ ਨੇ। ਉਹਨਾਂ ਨੂੰ ਸਾਡੇ ਸਿਆਸਤਦਾਨ ਦੂਜੇ ਦਰਜੇ ਦੇ ਸ਼ਹਿਰੀ ਮੰਨਦੇ ਆ। ਸੋ ਵੇਖਦੇ ਆ ਕਿ ਐਸੇ ਕਿਉਂਕਿ ਜ਼ਿਮਨੀ ਚੋਣ ਹੈ
ਪ੍ਰਧਾਨ ਮੰਤਰੀ ਤੱਕ ਦੀ ਆਮਦ ਦੇ ਇੱਥੇ ਕਿਆਪੇ ਲਾਏ ਜਾ ਰਹੇ ਆ ਤਾਂ ਕੀ ਐਸਪੀ ਇਹਨਾਂ ਚਾਰਾਂ ਪਿੰਡਾਂ ਦੇ ਵਿੱਚ ਲੋਕ ਸਭਾ ਦੀ ਚੋਣ ਦਾ ਕੋਈ ਕੈਂਡੀਡੇਟ ਆ ਕੇ ਆਪਣਾ ਪੈਰ ਪਾਏਗਾ ਜਾਂ ਇੱਕ ਵਾਰ ਫਿਰ ਇਹਨਾਂ ਨੂੰ ਜਿਹੜਾ ਇੱਕ ਪਾਸੇ ਕੀਲੀ ਤੇ ਟੰਗ ਕੇ ਰੱਖਿਆ ਰਹਿਣ ਦਿੱਤਾ ਜਾਏਗਾ? ਜੀ ਬਿਲਕੁਲ, ਇਹ ਵੀ ਗੱਲ ਸਹੀ ਹੈ ਜੀ। ਔਰ ਬਾੜ ਸਾਹਿਬ, ਇਦੋਂ ਅਗਲੀ ਗੱਲ, ਕੈਪਟਨ ਸਰਕਾਰ ਤੇ ਕਿਸਾਨਾਂ ਦੀ ਮੁਫਤ ਬਿਜਲੀ, ਕਹਿੰਦੇ ਮੀਟਰ ਹੀ ਲਾ ਦਿਆਂਗੇ ਜੀ, ਹੁਣ ਦੇਵਾਂਗੇ ਵੀ ਬਿਜਲੀ ਫਰੀ, ਪਰ ਮਿਣ ਕੇ ਦੇਵਾਂਗੇ। ਸੁਖਨੈਬ ਜੀ ਦੇਖੋ, ਇੱਕ ਪਾਸੇ ਪਟਿਆਲੇ ਦੇ ਵਿੱਚ ਕਿਸਾਨ ਬੈਠੇ ਹੋਏ ਨੇ, ਜਥੇਬੰਦੀਆਂ ਕਈ ਨੇ, ਉਧਰ ਲਖੋਵਾਲ ਸਾਹਿਬ ਤੇ ਰਾਜੇਵਾਲ ਸਾਹਿਬ ਇੱਕ ਵਾਰੀ ਜਾ ਕੇ ਰਾਜਧਾਨੀ ਚੰਡੀਗੜ੍ਹ ਦੇ ਬਾਰਡਰ ਦੇ ਉੱਤੇ ਆਪਣਾ ਦਮਖਮ ਪਰਖ ਚੁੱਕੇ ਆ। ਉਹ ਸਾਰੇ ਕਿਸਾਨੀ ਮੁੱਦੇ ਨੇ, ਕੋਈ ਬੰਦਾ ਦਿਲੋਂ ਕਰਦਾ, ਕੋਈ ਮਸ਼ਹੂਰ ਹੋਣ ਲਈ ਕਰਦਾ, ਕੋਈ ਰਸਮੀ ਕਾਰਵਾਈ ਕਰਦਾ। ਹੁਣ ਇਸ ਸਾਰੇ ਮਸਲੇ ਦੇ ਵਿੱਚ ਇੱਕ ਗੱਲ ਤਾਂ ਪੱਕੀ ਹੈ ਕਿ ਪੰਜਾਬ ਦੇ ਕਿਸਾਨ ਦੀ ਹਾਲਤ ਮਾੜੀ ਹੈ ਤੇ ਜਦੋਂ ਤੱਕ ਪੰਜਾਬ ਦੇ ਕਿਸਾਨ ਦੀ ਹਾਲਤ ਨਹੀਂ ਸੁਧਰਦੀ, ਪੰਜਾਬ ਵਿੱਤੀ ਤੌਰ ਦੇ ਉੱਪਰ ਨਹੀਂ ਉੱਠ ਸਕਦਾ, ਕਿਉਂਕਿ ਕਿਸਾਨ ਦੇ ਕੋਲ ਪੈਸਾ ਢਿੱਲਾ ਨਹੀਂ ਹੋਊਗਾ, ਖੇਤ ਮਜ਼ਦੂਰ ਵੀ ਭੁੱਖਾ ਮਰੂ। ਇਹ ਦੋਵੇਂ ਭੁੱਖੇ ਮਰਨਗੇ ਤਾਂ ਪੰਜਾਬ ਦੇ ਬਾਜ਼ਾਰਾਂ ਦੇ ਵਿੱਚ ਜਾ ਕੇ ਚੀਜ਼ਾਂ ਖਰੀਦੂ ਕੌਣ? ਜੇ ਚੀਜ਼ਾਂ ਨਹੀਂ ਖਰੀਦਣਗੇ ਤਾਂ ਫਿਰ ਕਿੱਥੇ ਕੱਪੜੇ ਵਾਲੇ ਦਾ ਕੰਮ ਚੱਲਣਾ, ਕਿੱਥੇ ਕਰਿਆਨੇ ਵਾਲੇ ਦਾ ਕੰਮ ਚੱਲਣਾ, ਕਿੱਥੇ ਹੋਰ ਜਿਹੜੀਆਂ ਬਹੁਤ ਸਾਰੀਆਂ ਬਜਾਜੀ ਮਨਿਆਰੀ ਵਾਲੀਆਂ ਦਾ ਕੰਮ ਚੱਲਣਾ, ਸਾਰਾ ਕੁਝ ਪੱਠਾ ਰਹਿ ਜਾਂਦਾ। ਪਰ ਇਹਦੇ ਬਾਵਜੂਦ ਵੀ ਸਾਡੇ ਲੀਡਰਾਂ ਦੇ ਕੋਲ ਜੇ ਕੋਈ ਕਹੀਏ ਕਿ ਬਹੁਤ ਚੰਗੀ ਕੋਈ ਨੀਤੀ ਹੈਗੀ ਹੈ ਤਾਂ ਖੇਤੀਬਾੜੀ ਦੀ ਇਦਾਂ ਦੀ ਗੱਲ ਕੋਈ ਨਹੀਂ। ਹੁਣ ਕੈਪਟਨ ਸਾਹਿਬ ਜਦੋਂ 2002 ਤੋਂ ਲੈ ਕੇ 2007 ਤੱਕ ਮੁੱਖ ਮੰਤਰੀ ਬਣੇ ਸੀ, ਉਦੋਂ ਵੀ ਕਿਸਾਨਾਂ ਨੂੰ ਖੇਤੀਬਾੜੀ ਸੈਕਟਰ ਦੇ ਲਈ ਪ੍ਰਦਾਨ ਕੀਤੀ ਜਾਂਦੀ ਮੁਫਤ ਬਿਜਲੀ ਦੀ ਸਹੂਲਤ ਦਾ ਰੌਲਾ ਪੈ ਗਿਆ ਸੀ। ਉਦੋਂ ਰੌਲਾ ਇਹ ਪੈ ਗਿਆ ਸੀ ਕਿ ਕੈਪਟਨ ਅਮਰਿੰਦਰ ਸਿੰਘ ਹੋਰੀ ਜਿਹੜੇ ਆ ਮੁਫਤ ਬਿਜਲੀ ਦੀ ਸਹੂਲਤ ਬਾਦਲ ਸਾਹਿਬ ਨੇ ਸ਼ੁਰੂ ਕੀਤੀ ਸੀ, ਉਹ ਬੰਦ ਕਰਤੀ, ਥੋੜੀ ਰਹਿਣ ਦਿੱਤੀ ਤੇ ਜਦੋਂ ਫਿਰ ਸਰਕਾਰ ਦਾ ਕਾਰਜਕਾਲ ਬਹੁਤ ਥੋੜਾ ਰਹਿ ਗਿਆ, ਦੁਬਾਰਾ ਕੰਮ ਸ਼ੁਰੂ ਕਰਤਾ। ਐਤਕੀ ਜਦੋਂ ਕਪਤਾਨ ਸਾਹਿਬ ਮੁੱਖ ਮੰਤਰੀ ਬਣਿਆ ਤੇ ਉਹਨਾਂ ਨੇ ਅਸਿੱਧੇ ਤਰੀਕੇ ਦੇ ਨਾਲ ਇੱਕ ਹੋਰ ਢੰਗ ਤਰੀਕਾ ਲੱਭਿਆ ਜੀ। ਅਜੇ ਤੱਕ ਦੀ ਪ੍ਰਾਪਤ ਜਾਣਕਾਰੀ ਦੇ ਮੁਤਾਬਿਕ ਕੈਪਟਨ ਸਾਹਿਬ ਨੇ ਪਾਵਰਕਾਮ ਦੇ ਰਾਹੀਂ ਪੰਜਾਬ ਦੇ ਕਿਸਾਨਾਂ ਨੂੰ ਇਹ ਆਫਰ ਬੜੀ ਜਲਦੀ ਦੇਣੀ ਸ਼ੁਰੂ ਕਰ ਦੇਣੀ ਹੈ ਕਿ ਭਾਈ ਜੇ ਤੁਸੀਂ ਛੇਤੀ ਬਿਜਲੀ ਦਾ ਕਨੈਕਸ਼ਨ ਆਪਣੀ ਖੇਤੀਬਾੜੀ ਵਾਲੇ ਟਿਊਬਵੈੱਲ ਲਈ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਇਸ ਵਿਸ਼ੇਸ਼ ਸ਼੍ਰੇਣੀ ਦੇ ਵਿੱਚ ਅਪਲਾਈ ਕਰੋ। ਉਹਦੇ ਵਿੱਚ ਅਪਲਾਈ ਕਰਨ ਦੇ ਨਾਲ ਤੁਹਾਨੂੰ ਛੇਤੀ ਅਸੀਂ ਕਨੈਕਸ਼ਨ ਦੇ ਦਿਆਂਗੇ, ਬਹੁਤ ਲੰਬਾ ਸਮਾਂ ਤੁਹਾਨੂੰ ਉਡੀਕਣਾ ਨਹੀਂ ਪਏਗਾ, ਪਰ ਤੁਹਾਨੂੰ ਬਿੱਲ ਦੇਣਾ ਪਏਗਾ। ਬਿੱਲ ਕਿੰਨਾ ਹੋਏਗਾ ਨਹੀਂ ਹੋਏਗਾ ਉਹਦੇ ਬਾਰੇ ਕੋਈ ਸਥਿਤੀ ਸਪਸ਼ਟ ਨਹੀਂ। ਇਹਦੇ ਤੋਂ ਇਲਾਵਾ ਉਹਨਾਂ ਨੇ ਵੀ ਕਿਹਾ ਕਿ ਜਿਹੜੇ ਕਿਸਾਨ ਨੇ ਪਹਿਲਾਂ ਮੋਟਰਾਂ ਲੱਗੀਆਂ ਹੋਈਆਂ ਉਹਨਾਂ ਨੂੰ ਬਿਜਲੀ ਦੇ ਬਿੱਲ ਮਾਫ ਆ ਤੇ ਉਹਨਾਂ ਦਾ ਇਹਦੇ ਨਾਲ ਕੋਈ ਸੰਬੰਧ ਨਹੀਂ, ਮਾਫ ਹੀ ਰਹਿਣਗੇ। ਇਸੇ ਤਰ੍ਹਾਂ ਦੀ ਕਹਿੰਦੇ ਕੋਈ ਗੱਲਬਾਤ ਪੰਜਾਬ ਦੇ ਲੋਕਾਂ ਦੇ ਵਿੱਚ, ਕਿਸਾਨਾਂ ਦੇ ਵਿੱਚ ਨਹੀਂ ਜਾਣੀ ਚਾਹੀਦੀ ਕਿ ਕਪਤਾਨ ਸਾਹਿਬ ਜਿਹੜੇ ਨੇ ਮੁਫਤ ਬਿਜਲੀ ਦੀ ਚੱਲ ਰਹੀ ਸਹੂਲਤ ਵਾਪਸ ਲੈਣ ਜਾ ਰਹੇ। ਹੁਣ ਸੁਖਨੈਬ ਜੀ, ਇਹਦੇ ਵਿੱਚ ਦੋ ਤਿੰਨ ਤਰ੍ਹਾਂ ਨੂੰ ਫਾਇਦਾ ਹੋ ਸਕਦਾ। ਅੱਜ ਤੱਕ ਕਿਸਾਨ ਜਥੇਬੰਦੀਆਂ ਕਿੰਨਾ ਕਿ ਇਹਦੀ ਆਲੋਚਨਾ ਕਰਦੀਆਂ, ਆਉਣ ਵਾਲਾ ਸਮਾਂ ਦੱਸੇਗਾ। ਪਹਿਲਾ ਜਿਹੜਾ ਲਾਭ ਹੋ ਸਕਦਾ, ਕਈਆਂ ਨੂੰ 20 ਸਾਲ ਹੋ ਗਏ ਉਹਨਾਂ ਨੇ ਮੋਟਰਾਂ ਦੇ ਕਨੈਕਸ਼ਨ ਅਪਲਾਈ ਕੀਤੇ ਹੋਏ ਮਿਲਦੇ ਨੇ। ਕਈਆਂ ਦੇ ਛੋਟੇ ਖੇਤ ਨੇ, 4 ਕਨਾਲ ਹੈ, ਕਿਸੇ ਕੋਲ 5 ਕਨਾਲ ਥਾਂ ਆ, ਉਹ ਬੰਦਾ ਇੰਨੀ ਕੁ ਸਮਰੱਥਾ ਤਾਂ ਰੱਖਦਾ ਕਿ ਮੈਂ ਵੋਟ ਕਰਾਣਾ, ਪਰ ਉਹਨੂੰ ਕਨੈਕਸ਼ਨ ਨਹੀਂ ਮਿਲਦਾ, ਫੇਰ ਵਾਲਾ। ਇਹਦੇ ਨਾਲ ਜਿਨ੍ਹਾਂ ਲੋਕਾਂ ਦੇ ਕੋਲ 4 ਪੈਸੇ ਹੈਗੇ ਆ ਪਰ ਥਾਂ ਥੋੜਾ ਜਿਹਾ ਜਿੱਥੇ ਕਨੈਕਸ਼ਨ ਨਹੀਂ ਮਿਲਿਆ, ਉਹ ਕੋਸ਼ਿਸ਼ ਕਰ ਸਕਦੇ ਆ ਕਿ ਭਾਈ ਆਪਾਂ ਇਸ ਵਿਸ਼ੇਸ਼ ਸ਼੍ਰੇਣੀ ਦੇ ਵਿੱਚ ਜਿਹੜੀ ਮੀਟਰ ਸਿਸਟਮ ਵਾਲੀ ਹੈ ਅਪਲਾਈ ਕਰ ਦਈਏ, ਕਨੈਕਸ਼ਨ ਮਿਲ ਜੂ ਤੇ 4 ਪੈਸੇ ਜਿਹੜੇ ਆ ਖੇਤ ਦੇ ਵਿੱਚ ਮੋਟਰ ਲੱਗ ਜੂਗੀ ਤਾਂ ਆਉਣ ਵਾਲੇ ਬਣਨਗੇ। ਦੂਜੇ ਪਾਸੇ ਪੈਸੇ ਤਾਂ ਉਹੀ ਦਊਗਾ ਜਿਹੜੇ ਕਿਸਾਨ ਦੇ ਕੋਲ 4 ਪੈਸੇ ਹੈਗੇ ਆ, ਜਿਹੜਾ ਖਾਂਦਾ ਪੀਂਦਾ, ਉਹ ਵੀ ਕਹੂਗਾ ਕਿ ਭਾਈ ਇੱਕ ਟੱਕ ਹੈਗੇ ਆ, 3 ਮੋਟਰਾਂ ਜੇ ਇੱਕ ਦੀ ਹੋਰ ਲੱਗ ਜੇ ਤਾਂ ਬੱਲੇ ਬੱਲੇ ਆ। ਹੁਣ ਇਸ ਮੋਟਰ ਦਾ ਬਿੱਲ ਦੇਣਾ ਪਊਗਾ, ਸਰਕਾਰ ਦੇ ਕੋਲ 4 ਪੈਸੇ ਜਾਣਗੇ, ਜਿਹਨੂੰ ਛੇਤੀ ਜਿਹੜਾ ਕਨੈਕਸ਼ਨ ਲੈਣ ਦੀ ਲੋੜ ਹੈ ਉਹਨੂੰ ਕਨੈਕਸ਼ਨ ਵੀ ਮਿਲ ਜੂ, ਕਈ ਪਾਸਿਓਂ ਲਾਭ ਹੋ ਸਕਦੇ ਆ। ਪਰ ਜੇ ਕੱਲ ਨੂੰ ਇਸ ਸਾਰੇ ਮੁੱਦੇ ਦੇ ਉੱਤੇ ਬਾਕੀ ਜਿਹੜੀਆਂ ਪਹਿਲੀਆਂ ਮੋਟਰਾਂ ਚੱਲ ਰਹੀਆਂ ਨੇ, ਬਿਜਲੀ ਮਾਫ ਹੈ ਮੋਟਰਾਂ ਦੀ, ਉਸ ਮਸਲੇ ਦੇ ਉੱਤੇ ਕੋਈ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਭੜਕ ਨੂੰ ਸਰਕਾਰ ਨੇ, ਤਾਂ ਫਿਰ ਕਿਸਾਨ ਜਥੇਬੰਦੀਆਂ ਜਿਹੜੀਆਂ ਉਹ ਟੁੱਟ ਕੇ ਇਹਨਾਂ ਨੂੰ ਵੀ ਪੈ ਸਕਦੀਆਂ। ਹੁਣ ਇੱਕ ਮੋਟੀ ਜਿਹੀ ਗੱਲ ਜਿਹੜੀ ਹੋਰ ਹੈ ਸੁਖਨੈਬ ਜੀ, ਇਹਦੇ ਵਿੱਚ ਜੇ ਤਾਰ ਪਏਗੀ ਵਾਧੂ, ਤੁਹਾਨੂੰ ਕਨੈਕਸ਼ਨ ਮਿਲ ਗਿਆ, ਕਿਸਾਨ ਪੈਸੇ ਦਊ, ਮੀਟਰ ਲਿਆਉਣਾ ਕਿਸਾਨ ਪੈਸੇ ਦਊ, ਟਰਾਂਸਫਾਰਮਰ ਰਖਵਾਉਣਾ ਪਾਵਰਕਾਮ ਨੂੰ ਭੁਗਤਾਨ ਕਿਸਾਨ ਕਰੂ। ਜੇ ਕੱਲ ਨੂੰ ਮੀਟਰ ਸੜ ਜਾਂਦਾ ਹੈ, ਟਰਾਂਸਫਾਰਮਰ ਸੜ ਜਾਂਦਾ ਹੈ ਤੇ ਉਹਦੀ ਰਿਪੇਅਰ ਕਰਾਉਣ ਦੇ ਲਈ ਵੀ ਖਰਚਾ ਕਿਸਾਨ ਨੂੰ ਆਪ ਦੇਣਾ ਪੈਣਾ। ਇਹਦਾ ਮਤਲਬ ਕੀ ਹੈ ਕਿ ਮੀਟਰ ਅਪਲਾਈ ਕਰਨ ਤੋਂ ਲੈ ਕੇ ਆਖਰੀ ਸਮੇਂ ਤੱਕ ਜਿੰਨਾ ਵੀ ਕੋਈ ਖਰਚਾ ਹੋਏਗਾ ਉਹ ਪਾਵਰਕਾਮ ਨੇ ਆਪਣੇ ਬੋਝੇ ਦੇ ਵਿੱਚੋਂ, ਆਪਣੇ ਕੀਸੇ ਦੇ ਵਿੱਚੋਂ ਨਹੀਂ ਕਰਨਾ। ਪਾਵਰਕਾਮ ਉਹ ਖਰਚਾ ਸਾਰਾ ਉਹ ਕਿਸਾਨ ਦੇ ਕੋਲੋਂ ਵਸੂਲ ਕਰੂ। ਇਹਦਾ ਮਤਲਬ ਹੈ ਕਿ ਜਦੋਂ ਪੰਜਾਬ ਰਾਜ ਬਿਜਲੀ ਬੋਰਡ ਆਪਣੀ ਚੜ੍ਹਦੀ ਕਲਾ ਦੇ ਵਿੱਚ ਹੁੰਦਾ ਸੀ, ਕਿਸਾਨਾਂ ਦੇ ਸਿਰ ਇਦਾਂ ਦੇ ਬੋਝ ਨਹੀਂ ਸੀ ਪੈਂਦੇ, ਪਰ ਉਹਨੇ ਸਾਰੇ ਬੋਝ ਜਿਹੜੇ ਕਿਸਾਨਾਂ ਦੇ ਸਿਰ ਪੈਣਗੇ ਤੇ ਕਿੰਨੇ ਕੁ ਕਿਸਾਨ ਮੌਕੇ ਦੇ ਉੱਤੇ ਉਹ ਪੈਸਾ ਧੇਲਾ ਖਰਚ ਕੇ ਜੇ ਟਰਾਂਸਫਾਰਮਰ ਸੜਦਾ ਤੇ ਉਹਨੂੰ ਬਣਵਾਉਣ ਦੀ ਹਿੰਮਤ ਰੱਖਦੇ ਆ। ਇਧਰਲੇ ਪਾਸੇ ਵੀ ਸਾਡੀਆਂ ਸਰਕਾਰਾਂ ਨੂੰ ਘੋੜਾ ਧਿਆਨ ਜਿਹੜਾ ਜ਼ਰੂਰ ਦੇ ਲੈਣਾ ਚਾਹੀਦਾ। ਬਾਕੀ ਵੇਖਦੇ ਆ ਗੱਲ ਕਿੱਧਰ ਨੂੰ ਜਾਂਦੀ ਹੈ, ਪਰ ਕਿਤੇ ਨਾ ਕਿਤੇ ਪੰਜਾਬ ਦਾ ਧਰਤੀ ਹੇਠ ਦਾ ਪਾਣੀ ਜਿਹੜਾ ਅਸੀਂ ਧੁੱਲੇ ਨਾਲ ਕੱਢੀ ਜਾਂਦੇ ਆ,
ਤੇ ਅਸੀਂ ਇੱਕ ਵਾਰੀ ਵੀ ਰਾਤ ਨੂੰ ਉੱਠ ਕੇ ਦੇਖਣ ਨਹੀਂ ਜਾਂਦੇ ਕਿ ਭਾਈ ਖੇਤ ਭਰ ਗਿਆ ਕਿ ਨਹੀਂ ਭਰ ਗਿਆ। ਸੁਖਨੈਬ ਜੀ ਤੁਸੀਂ ਵੀ ਵਿੱਚੋਂ ਦੀ ਵਿਚਰਦੇ ਹੋ, ਮੈਂ ਵੀ ਕਈ ਵਾਰ ਵੇਖਿਆ ਕਿ ਜਦੋਂ ਆਟੋਮੈਟਿਕ ਅਜੇ ਨਹੀਂ ਸੀ ਆਏ ਤਾਂ 15 ਵਾਰੀ ਕਿਸਾਨ ਸਾਰੀ ਰਾਤ ਜਿਹੜੀਆਂ ਮੋਟਰਾਂ ਚਲਾਉਣੇ ਤੁਰੇ ਰਹਿੰਦੇ ਹੁੰਦੇ ਸੀ ਕਿ ਭਾਈ ਲਾਈ ਕੇ ਟ੍ਰਿਪ ਕਰ ਗਈ ਹੈ ਫਿਰ ਮੋਟਰ ਚਲਾ ਕੇ ਆਓ। ਹੁਣ ਆਟੋਮੈਟਿਕ ਆ ਗਏ ਤੇ ਆਟੋਮੈਟਿਕ ਆਉਣ ਦੇ ਨਾਲ ਕਿਤੇ ਨਾ ਕਿਤੇ ਕਿਸਾਨ ਜਿਹੜਾ ਹੈ ਉਹ ਰਾਤ ਨੂੰ ਖੇਤਾਂ ਦੇ ਵਿੱਚ ਜਾਣੇ ਹਟ ਗਿਆ, ਨਿੱਕੇ ਲੁੱਕੇ ਵੱਢਿਆ ਤੇ ਪਾਣੀ ਸਾਰੀ ਰਾਤ ਜਿੱਥੇ ਪੈਂਦਾ ਰਿਹਾ ਉਹਦੇ ਨਾਲ ਧਰਤੀ ਇਸਲਾ ਪਾਣੀ ਵੇਸਟ ਵੀ ਬਹੁਤ ਹੋਇਆ। ਤੇ ਜੇ ਭਾਰਤ ਨੂੰ ਇਹ ਮੀਟਰ ਸਿਸਟਮ ਚਾਲੂ ਹੁੰਦਾ ਤਾਂ ਜਿੰਨੀਆਂ ਕੁ ਮੋਟਰਾਂ ਇਸ ਮੀਟਰ ਸਿਸਟਮ ਦੇ ਨਾਲ ਲੱਗਣਗੀਆਂ ਉਹ ਥੋੜਾ ਬਹੁਤ ਪਾਣੀ ਬਚਾਉਣ ਵਾਲੇ ਪਾਸੇ ਜਿਹੜਾ ਕਿਸਾਨ ਧਿਆਨ ਜ਼ਰੂਰ ਦੇਣਗੇ। ਜੀ ਬਿਲਕੁਲ ਜੀ। ਬਾਕੀ ਦੇਖਦੇ ਹਾਂ ਹੁੰਦਾ ਕੀ ਹੈ। ਇੱਕ ਬਾਬਾ ਜੀਵ ਦੇ ਉੱਤੇ ਸ਼ਹਿਦ ਲਾ ਲੈਂਦਾ ਸੀ, ਕਹਿੰਦਾ ਜੀ ਚੱਟੋ ਹੁਣ ਤੁਹਾਨੂੰ ਮੋਕਸ਼ ਦੀ ਪ੍ਰਾਪਤੀ ਹੋਊਗੀ। ਤੇ ਫਲਹਾਰੀ ਬਾਬੇ ਨੂੰ ਹੁਣ ਕੀ ਮਿਲ ਰਿਹਾ ਜੀ? ਕਹਿੰਦੇ ਗ੍ਰਿਫਤਾਰੀ ਹੋ ਗਈ। ਸੁਖਨਾਬ ਜੀ ਦੇਖੋ, ਜਿੱਦਾਂ ਦੀ ਜੇਲ੍ਹ ਦੇ ਵਿੱਚ ਰੋਟੀ ਮਿਲਦੀ ਹੁੰਦੀ ਹੈ ਉਦਾਂ ਦੀ ਮਿਲਣੀ ਚਾਹੀਦੀ ਹੈ ਕਿ ਭਾਈ ਜੇ ਸਬਜ਼ੀ ਬਣੀ ਹੈ ਤਾਂ ਵਿੱਚੋਂ ਬੰਦਾ ਸਬਜ਼ੀ ਲੱਭਦਾ ਰਹਿ ਜਾਵੇ ਹੈਗੀ ਕਿ ਨਹੀਂ ਹੈਗੀ ਜੀ। ਤੇ ਜੇ ਕਿਤੇ ਛੋਲਿਆਂ ਦੀ ਬਣੀ ਹੈ ਦਾਲ ਉਹਦੇ ਵਿੱਚੋਂ ਫਿਰ ਬੰਦਾ ਲੱਭਦਾ ਰਹੇ ਤਰੀ ਦੇ ਵਿੱਚ ਕੋਈ ਹੋਰ ਕੁਝ ਪਾਇਆ ਪਿਆ ਵੀ ਕਿ ਨਹੀਂ ਪਾਇਆ। ਇਦਾਂ ਦੇ ਰੌਲੇ ਰੱਪੇ ਅਕਸਰ ਪੈਂਦੇ ਰਹਿੰਦੇ ਆ। ਪਰ ਹੁਣ ਹਾਲਾਤ ਇਹ ਬਣੇ ਹੋਏ ਨੇ ਕਿ ਭਾਰਤ ਦੇ ਲੋਕ ਤੰਗ ਨੇ ਸੁਖਨੈਬ ਜੀ, ਪਰੇਸ਼ਾਨ ਨੇ। ਪਰੇਸ਼ਾਨ ਇਸ ਕਰਕੇ ਨਹੀਂ ਕਿ ਉਹਨਾਂ ਦੇ ਕੋਲ ਪੈਸਾ ਘੱਟ ਹੈ ਜਾਂ ਉਹਨਾਂ ਦਾ ਕੰਮ ਨਹੀਂ ਸਿਰੇ ਚੜ ਰਿਹਾ। ਪਰੇਸ਼ਾਨ ਇਸ ਕਰਕੇ ਨਹੀਂ ਕਿ ਜਦੋਂ ਸਰਕਾਰਾਂ ਸਾਰਾ ਕੁਝ ਨਹੀਂ ਦੇ ਪਾਉਂਦੀਆਂ ਜੋ ਕੁਝ ਕਿਹਾ ਹੁੰਦਾ, ਕੰਮ ਧੰਦੇ ਨਹੀਂ ਕਈ ਬਣਦੇ ਤਾਂ ਉਹਨਾਂ ਦੇ ਕੋਲ ਇੱਕੋ ਇੱਕ ਆਸਰਾ ਹੁੰਦਾ। ਏਦਾਂ ਦੇ ਖੌਤੀ ਸਾਹਿਬ ਜਿਹੜੇ ਆ ਉਹ ਕਹਿੰਦੇ ਆ ਜਾਓ, ਜਿੱਦਾਂ ਤੁਸੀਂ ਜੀਭ ਅਤੇ ਸ਼ਹਿਦ ਲਾਉਣ ਦੀ ਗੱਲ ਕੀਤੀ ਹੈ, ਅੱਜ ਕੱਲ੍ਹ ਵੈਸੇ ਸ਼ਹਿਦ ਦਾ ਬੜਾ ਜ਼ਮਾਨਾ, ਕਦੇ ਹਨੀ ਦੀ ਗੱਲ ਤੇ ਕਦੇ ਸ਼ਹਿਦ ਦੀ ਗੱਲ, ਕਦੇ ਜੀਭ ਦੀ ਗੱਲ ਤੇ ਕਦੇ ਫਿਲਮਾਂ ਦੀ ਗੱਲ। ਹੁਣ ਉਹ ਸਾਰੇ ਦਾ ਸਾਰਾ ਮਸਲਾ ਜਿਹੜਾ ਸੁਖਨੈਬ ਜੀ ਜਦੋਂ ਆਸਾ ਰਾਮ ਫੜਿਆ ਗਿਆ, ਰਾਮਪਾਲ ਫੜਿਆ ਗਿਆ, ਗੁਰਮੀਤ ਰਾਮ ਰਹੀਮ ਜੇਲ੍ਹ ਦੇ ਵਿੱਚ ਬੈਠਾ ਗੋਡੀ ਕਰੀ ਜਾਂਦਾ ਹੈ ਤੇ ਹੁਣ ਚੌਥੇ ਨੰਬਰ ਦੇ ਉੱਤੇ ਆ ਕੇ ਜੈਪੁਰ ਵਾਲਾ ਜਿਹੜਾ ਫਲਾਹਾਰੀ ਸਾਹਿਬ ਹੈ ਇਹ ਵੀ ਫੜਿਆ ਗਿਆ। ਲੋਕਾਂ ਦੀਆਂ ਉਮੀਦਾਂ ਟੁੱਟਦੀਆਂ, ਲੋਕਾਂ ਦੇ ਸੁਪਨੇ ਕੀ ਹੁੰਦੇ ਆ ਕਿ ਭਾਈ ਇਹ ਬੰਦਾ ਬਹੁਤ ਵਧੀਆ, ਇਹ ਮੈਨੂੰ ਰੱਬ ਨਾਲ ਮਿਲਾ ਦੂ, ਮੇਰੀਆਂ ਸਾਰੀਆਂ ਸਿੱਧੀਆਂ ਪਾ ਦੂ। ਤੇ ਜਦੋਂ ਸਿੱਧੀਆਂ ਪਾਉਣ ਵਾਲੇ ਦੇ ਪੁੱਠੇ ਕੰਮ ਲੋਕ ਵੇਖਦੇ ਆ ਉਦੋਂ ਫਿਰ ਸੁਪਨੇ ਟੁੱਟਦੇ ਆ, ਤਿਰਕਦੇ ਆ ਬਹੁਤ ਬੁਰੇ ਤਰੀਕੇ ਦੇ ਨਾਲ। ਫਿਰ ਲੋਕਾਂ ਨੂੰ ਪਤਾ ਨਹੀਂ ਲੱਗਦਾ ਕਿ ਅਸੀਂ ਜਾਈਏ ਕਿੱਧਰ ਨੂੰ, ਕਿਉਂਕਿ ਸਰਕਾਰਾਂ ਤੋਂ ਬੇਜ਼ਾਰ ਨੇ, ਉਹ ਕੋਈ ਉਮੀਦ ਨਹੀਂ, ਕੰਮ ਬਣ ਨਹੀਂ ਰਹੇ, ਕਾਰੋਬਾਰ ਢਿੱਲੇ ਚੱਲਦੇ ਆ। ਤੇ ਫਿਰ ਇਦਾਂ ਦੇ ਬੰਦਿਆਂ ਨੂੰ ਕੋਈ ਦਸਵੰਧ ਦਿੰਦਾ, ਕੋਈ ਅੱਧੇ ਪੈਸੇ ਆਪਣੀ ਕਮਾਈ ਦੇ ਵਿੱਚੋਂ ਦੇਈ ਜਾਂਦਾ ਤੇ ਉਹਨਾਂ ਨੂੰ ਜਦੋਂ ਪਤਾ ਲੱਗਦਾ ਕਿ ਭਾਈ ਸਾਡੇ ਵਾਲਾ ਸਾਹਿਬ ਜਿਹੜਾ ਉਹ ਤਾਂ ਅੰਦਰ ਖਾਤੇ ਆਹ ਜਿਹੜੇ ਕਰਦਾ ਰਿਹਾ ਕਾਲੇ ਕੰਮ, ਤੇ ਉਹਨਾਂ ਨੂੰ ਫਿਰ ਰਾਹ ਨਹੀਂ ਲੱਭਦਾ ਹੁੰਦਾ ਸ਼ਰਧਾਲੂਆਂ ਨੂੰ ਕਿ ਜਾਈਏ ਕਿੱਧਰ। ਹੁਣ ਇਹ ਜਿਹੜਾ ਰਾਜਸਥਾਨ ਵਾਲਾ 17 ਸਾਲਾਂ ਦਾ ਫਲਾਹਾਰੀ ਸਾਹਿਬ ਹੈ, ਇਹਦੇ ਕੋਲ ਵੀ ਸੁੱਖ ਨਾਲ ਸੰਗਤ ਬਥੇਰੀ ਆਉਂਦੀ ਸੀ, ਲੋਕ ਬਥੇਰੇ ਆਉਂਦੇ ਸੀ, ਸਿਆਸੀ ਲੀਡਰ ਵੀ ਆਉਂਦੇ ਸੀ। ਤੇ ਇੱਕ ਪਰਿਵਾਰ ਜਿਹੜਾ ਬੜਾ ਪੁਰਾਣਾ ਇਹਦਾ ਸ਼ਰਧਾਲੂ, ਉਹਨਾਂ ਦੀ ਬੇਟੀ ਕਾਨੂੰਨ ਦੀ ਪੜ੍ਹਾਈ ਕਰਦੀ ਸੀ, ਲਾਅ ਕਰਦੀ ਸੀ, ਲਾਅ ਕੰਪਲੀਟ ਕਰ ਲਿਆ ਤੇ ਇੱਕ ਵਕੀਲ ਦੇ ਨਾਲ ਪ੍ਰੈਕਟਿਸ ਕਰਨ ਲੱਗ ਪਈ। ਪ੍ਰੈਕਟਿਸ ਕਰਨ ਲੱਗ ਪਈ ਤੇ ਉਹਨੂੰ 3000 ਰੁਪਈਆ ਆਪਣੀ ਪਹਿਲੀ ਤਨਖਾਹ ਕਹਿ ਲਓ, ਆਮਦਨ ਕਹਿ ਲਓ, ਕਿਸੇ ਵੀ ਚੀਜ਼ ਦੀ ਗੱਲ ਕਹਿ ਲਓ, ਉਹਨੂੰ 3000 ਰੁਪਈਆ ਮਿਲਿਆ। ਉਹਨੇ ਘਰਦਿਆਂ ਨੂੰ ਟੈਲੀਫੋਨ ਕੀਤਾ ਕਿਉਂਕਿ ਬੱਚੇ ਨੂੰ ਖੁਸ਼ੀ ਤਾਂ ਹੁੰਦੀ ਹੈ ਕਿ ਭਾਈ ਆ ਦੇਖੋ ਮੇਰੀ ਪਹਿਲੀ ਜ਼ਿੰਦਗੀ ਦੀ ਕਮਾਈ ਆ, ਮੁੜ ਕੇ ਭਾਵੇਂ ਤੁਹਾਨੂੰ 3 ਕਰੋੜ ਦੀ ਕਿਉਂ ਨਾ ਮਿਲਣ ਲੱਗੇ, ਪਹਿਲੇ 3 ਦਾ ਮਹੱਤਵ ਕੁਝ ਹੋਰ ਹੀ ਹੁੰਦਾ ਜਿਹੜੀ ਵੀ ਤੁਹਾਡੀ ਪਹਿਲੀ ਕਮਾਈ ਹੈ। ਹੁਣ ਸੁਖਨੈਬ ਜੀ ਘਰਦਿਆਂ ਨੂੰ ਫੋਨ ਕੀਤਾ, ਉਹ ਕਹਿੰਦੇ ਪੱਤੇ ਦੇ ਵਿੱਚੋਂ ਤਾਂ 2 ਰੁਪਈਏ ਦੀਆਂ ਟੌਫੀਆਂ ਵੀ ਨਾ ਲੈ ਕੇ ਖਾਈ, 3000 ਪਹਿਲਾਂ ਫਲਾਹਾਰੀ ਸਾਹਿਬ ਦੇ ਪੈਰਾਂ ਤੇ ਜਾ ਕੇ ਰੱਖ ਦੇ, ਉਹਨੂੰ ਚੜਾਵੇ। ਉਹਨੇ ਵੀ ਉਸੇ ਵੇਲੇ ਜੀ ਹੁਣ ਆਟੋ ਕੀਤਾ, ਬੀਬੀ ਨੇ ਉੱਥੇ ਚਲੇ ਗਈ ਤੇ ਜਾ ਕੇ ਦੱਸਿਆ ਚਲੋ ਜੀ 3000 ਰੁਪਇਆ ਪਹਿਲੀ ਕਮਾਈ ਹੈ ਤੁਹਾਡੇ ਚਰਨਾਂ 'ਚ ਰੱਖਤੀ ਤੇ ਅਰਦਾਸ ਕਰਿਓ ਕਿ ਮੈਂ ਤਰੱਕੀਆਂ ਕਰਾਂ। ਉਹ ਕਹਿੰਦੇ ਤਰੱਕੀਆਂ ਤਾਂ ਤੂੰ ਕਰੇਂਗੀ, 21 ਸਾਲਾਂ ਦੀ ਤੂੰ ਹੋ ਗਈ ਆ, ਹਫ਼ਤਾ ਕਿ ਇੱਥੇ ਡੇਰੇ ਦੇ ਵਿੱਚ ਰਹਿ ਕੇ ਸੇਵਾ ਕਰ। ਉਹਨੇ ਘਰਦਿਆਂ ਨੂੰ ਪੁੱਛਿਆ, ਘਰਦੇ ਕਹਿੰਦੇ ਅੱਛਾ ਸੰਤ ਜੀ ਨੇ ਆਪ ਆਖਿਆ ਤੂੰ 7 ਦਿਨ ਦੀ ਜਗ੍ਹਾ 17 ਦਿਨ ਰਹਿ ਭਾਵੇਂ, ਜਿਹਨਾਂ ਨੇ ਆਪ ਆਖਿਆ ਤਾਂ ਜ਼ਰੂਰ ਕਰੀ, ਦੇਖੀ ਤੇ ਉਹਦਾ ਕੰਮ ਕਿੱਥੇ ਤੱਕ ਪਹੁੰਚਦਾ। 2-3 ਦਿਨ ਕੁੜੀ ਉਸ ਆਸ਼ਰਮ ਦੇ ਵਿੱਚ ਰਹੀ, ਕੰਮ ਧੰਦਾ ਕਰਦੀ ਰਹੀ, ਜੋ ਵੀ ਸੇਵਾ ਲਾਈ ਗਈ ਸੀ। ਇੱਕ ਦਿਨ ਫਿਰ ਉਹ ਜਿਹੜਾ ਫਲਾਹਾਰੀ ਸਾਹਿਬ ਹੈ 17 ਸਾਲਾਂ ਦਾ 21 ਸਾਲਾਂ ਦੀ ਲੜਕੀ ਨੂੰ ਕਮਰੇ ਦੇ ਵਿੱਚ ਸਾਦਾ ਤੇ ਉਹਦੇ ਨਾਲ ਬਲਾਤਕਾਰ ਕਰਦਾ। ਬਲਾਤਕਾਰ ਕਰਕੇ ਬਾਅਦ ਧਮਕੀ ਦਿੰਦਾ ਕਿ ਜੇ ਤੂੰ ਕਿਸੇ ਨੂੰ ਦੱਸਿਆ ਤੇਰਾ ਪੂਰਾ ਪਰਿਵਾਰ ਮੈਂ ਭਸਮ ਕਰ ਦੂੰ। ਹੁਣ ਕੁੜੀ ਵਕੀਲ ਸੀ, ਭਾਵੇਂ ਨਵੀਂ ਸੀ, ਲਾ ਉਹਨੇ ਪੜਿਆ ਹੋਇਆ ਸੀ, ਉਹਨੇ ਘਰਦਿਆਂ ਨੂੰ ਦੱਸਿਆ ਤੇ ਜਾ ਕੇ 11 ਸਤੰਬਰ ਨੂੰ ਜਿਹੜਾ ਉਹ ਪਰਚਾ ਦਰਜ ਕਰਾਉਂਦੀ ਆ ਪੁਲਿਸ ਦੇ ਕੋਲ। ਇਧਰ ਸਾਲ ਨੂੰ ਵੀ ਪਤਾ ਲੱਗਿਆ ਸੀ ਕਿ ਭਾਈ ਮੇਰਾ ਮੱਕੂ ਹੁਣ ਠੱਪਿਆ ਜਾਣਾ। ਉਸੇ ਵੇਲੇ ਇੱਕ ਪ੍ਰਾਈਵੇਟ ਹਸਪੀਟਲ ਦੇ ਵਿੱਚ ਸ਼ਿਫਟ ਹੋ ਕੇ ਡਾਕਟਰਾਂ ਨੂੰ ਕਹਿੰਦਾ ਰਿਪੋਰਟ ਲਿਖ ਦਿਓ ਕਿ ਭਾਈ ਇਹ ਬੰਦਾ ਤਾਂ ਨਪੁੰਸਕ ਹੈ ਤੇ ਇੰਨੀਆਂ ਕੁ ਬਿਮਾਰੀਆਂ ਦਾ ਸ਼ਿਕਾਰ ਹੈ, ਸਿੱਧਾ ਖੜਾ ਨਹੀਂ ਹੋਇਆ ਜਾਂਦਾ। ਪੁਲਿਸ ਪਹਿਲਾਂ ਆਸ਼ਰਮ ਪਹੁੰਚੀ, ਉੱਥੇ ਨਾ ਲੱਭੇ, 2-4 ਨੂੰ ਦਬਕੇ ਮਾਰ ਕੇ ਪੁੱਛਿਆ, ਉਹ ਕਹਿੰਦੇ ਫਲਾਣੇ ਹਸਪਤਾਲ ਦੇ ਵਿੱਚ ਹੈ। ਹਾਲਾਂਕਿ ਇੱਥੇ ਵੀ ਪੁਲਿਸ ਨੇ ਕੰਮ ਥੋੜਾ ਠੀਕ ਕੀਤਾ, ਪ੍ਰਾਈਵੇਟ ਹਸਪੀਟਲ ਦੇ ਵਿੱਚ ਗਏ ਤੇ ਜਾ ਕੇ ਸਾਧੂ ਨੂੰ ਜਿਹੜਾ ਆਪਣੀ ਗੱਡੀ ਦੇ ਵਿੱਚ ਪਾਇਆ ਤੇ ਸਰਕਾਰੀ ਹਸਪਤਾਲ ਜਾ ਕੇ ਡਾਕਟਰਾਂ ਦਾ ਇੱਕ ਬੋਰਡ ਬਣਾ ਕੇ ਕਹਿੰਦੇ ਜਾਂਚ ਕਰੋ। ਡਾਕਟਰਾਂ ਨੇ ਜਾਂਚ ਕੀਤੀ, 1 ਵਾਰੀ 2 ਵਾਰੀ 3 ਵਾਰੀ, ਉਹ ਕਹਿੰਦੇ ਘੁੜਿਆ ਰਕਾ ਬੰਦਾ, ਇਹਨੂੰ ਕੋਈ ਸਮੱਸਿਆ ਹੈ ਹੀ ਨਹੀਂ।
ਇਹ ਕਹਿੰਦਾ ਮੇਰੇ ਕੋਲ ਖੜਾ ਨਹੀਂ ਹੁੰਦਾ, ਇਹਦੇ ਕੋਲ ਭਾਵੇਂ ਸਾਰੀ ਜਿਹੜੀ ਗੋਡੀ ਕਰਾਈ ਤੇ ਜਿੰਨਾ ਇਹਨੇ ਖਾਧਾ ਪੀਤਾ ਜਿੰਨਾ ਇਹ ਤਕੜਾ। ਉਸੇ ਵੇਲੇ ਅਦਾਲਤ 'ਚ ਪੇਸ਼ ਕਰਕੇ ਉਸ ਅਖੌਤੀ ਸਾਧ ਨੂੰ 14 ਦਿਨ ਦੇ ਲਈ ਜਿਹੜਾ ਜੇਲ੍ਹ ਭੇਜ ਦਿੱਤਾ ਗਿਆ। ਲੜਕੀ ਦਾ ਮੈਡੀਕਲ ਕਰਾਇਆ ਗਿਆ, ਉਹਦੇ ਵਿੱਚੋਂ ਸਥਿਤੀਆਂ ਜਿਹੜੀਆਂ ਸਪਸ਼ਟ ਹੋ ਗਈਆਂ ਤੇ ਪਤਾ ਇਹ ਵੀ ਲੱਗਿਆ ਕਿ ਅੱਜ ਤੱਕ ਆਪਣੇ ਸ਼ਰਧਾਲੂਆਂ ਨੂੰ, ਲੋਕਾਂ ਨੂੰ ਇਹ ਫਲਾਹਾਰੀ ਸਾਧ ਇਹੀ ਕਹਿੰਦਾ ਰਿਹਾ ਕਿ ਮੈਂ ਗ੍ਰਸਤੀ ਜੀਵਨ ਤੋਂ ਬਹੁਤ ਦੂਰ ਹਾਂ, ਗ੍ਰਸਤੀ ਦੇ ਮੈਂ ਨੇੜੇ ਵੀ ਨਹੀਂ ਜਾਂਦਾ। ਤੇ ਹੁਣ ਪਤਾ ਲੱਗਿਆ ਕਿ ਕਿਸੇ ਹੋਰ ਸੂਬੇ 'ਚ ਜਿੱਥੇ ਦਾ ਪਿੰਡ ਹੈ ਉੱਥੇ ਘਰ ਵਾਲੀ ਵੀ ਹੈ ਤੇ ਇੱਕ ਜਵਾਨ ਧੀ ਵੀ ਬੈਠੀ ਹੋਈ ਹੈ ਜੀ। ਇਹੀ ਤਾਂ ਫਿਰ ਜਿਹੜਾ ਵਹਿਮ ਹੈ ਨਾ ਜੀ ਲੋਕਾਂ ਦਾ ਨਿਕਲਦਾ ਹੈ। ਅੱਜ WhatsApp ਇਸ ਵਿਸ਼ੇ ਦੇ ਉੱਤੇ ਬਹੁਤ ਇੱਕ ਸੀਰੀਅਸ ਸ਼ਖਸੀਅਤ ਦੇ ਨਾਲ ਗੱਲ ਕੀਤੀ, ਬੜਾ ਕੁਝ ਸੋਚਣ ਨੂੰ ਮਿਲਿਆ ਤੇ ਕਾਰਨ ਕਾਫੀ ਪਤਾ ਲੱਗੇ। ਅੱਗੇ ਜਾ ਕੇ ਕਦੇ ਆਪਾਂ ਉਹਦੀ ਗੱਲ ਵੀ ਕਰਾਂਗੇ। ਤੇ ਆਹ ਕਿੱਧਰ ਨੂੰ ਵੱਧ ਗਈ ਜੀ ਬੀਬੀ ਭੱਠਲ ਤੇ ਖਹਿਰਾ ਸਾਹਿਬ ਦੀ ਲੜਾਈ, ਚੱਲ ਪਿਆ ਕੁਰੂਕਸ਼ੇਤਰ ਜੀ। ਸੁਖਨੈਬ ਜੀ ਬਸ ਹੁਣ ਤਾਂ ਕੁਰੂਕਸ਼ੇਤਰ ਚੱਲਣਾ ਹੀ ਹੈ, ਕਿਉਂਕਿ ਇੱਕ ਤਾਂ ਗੁਰਦਾਸਪੁਰ ਦੀ ਚੋਣ ਹੈ, ਦੂਜਾ ਸੁਖਪਾਲ ਸਿੰਘ ਖਹਿਰਾ ਹੋਰਾਂ ਨੂੰ ਟੌਪਿਕ ਬੜਾ ਵਧੀਆ ਮਿਲ ਗਿਆ। ਅਗਲੇ ਤਾਂ ਸਾਜ਼ਿਸ਼ ਕੋਲ ਹੀ ਰੱਖਦੇ ਆ, ਪਾਪਾ ਤੇ ਛੱਡਣਗੇ ਵਿੱਚ ਉਹਦੇ। ਹੁਣ ਸੁਖਨੈਬ ਜੀ ਇੱਕ ਗੱਲ ਤਾਂ ਪੱਕੀ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਆਪਾਂ ਕਈ ਵਾਰ ਰੇਡੀਓ ਚੰਨ ਪ੍ਰਦੇਸ਼ੀ ਦੇ ਸਰੋਤਿਆਂ ਦੇ ਨਾਲ ਹੀ ਜ਼ਿਕਰ ਕੀਤਾ ਕਿ ਭਾਰਤ ਦੇ ਸਿਆਸਤਦਾਨਾਂ ਨੂੰ ਇੱਕ ਬੜੀ ਗੰਭੀਰ ਬਿਮਾਰੀ ਹੈ। ਬਹੁਤ ਸਾਰੇ ਸਿਆਸਤਦਾਨਾਂ ਨੂੰ ਉਹਨਾਂ ਨੂੰ ਚੇਤਾ ਭੁੱਲ ਜਾਂਦਾ ਕਿ ਸਰਕਾਰ ਇੱਕ MLA ਨੂੰ, ਇੱਕ MP ਨੂੰ, ਮੁੱਖ ਮੰਤਰੀ ਨੂੰ ਜਾਂ ਕੇਂਦਰ ਦੇ ਮੰਤਰੀ ਨੂੰ ਘਰ ਇਸ ਕਰਕੇ ਦਿੰਦੀ ਹੈ ਕਿ ਭਾਈ ਤੂੰ ਲੋਕਾਂ ਦਾ ਚੁਣਿਆ ਹੋਇਆ ਪ੍ਰਤੀਨਿਧ ਹੈ। MLA ਨੇ ਚੰਡੀਗੜ੍ਹ ਆ ਕੇ ਕਈ ਕੰਮ ਕਰਨੇ ਹੁੰਦੇ, MP ਨੇ ਦਿੱਲੀ ਆ ਕੇ ਆਪਣਾ ਘਰ ਇੱਥੇ ਰਹੋ ਤੇ ਕੱਲ ਨੂੰ ਜੇ ਤੁਹਾਡੇ ਕੋਲ ਅਹੁਦਾ ਖੁੱਸ ਗਿਆ, ਤੁਸੀਂ ਮੈਂਬਰ ਨਾ ਰਹੇ ਤਾਂ ਘਰ ਛੇਤੀ ਛੱਡ ਵੀ ਦਿਓ। ਤੁਹਾਡੀ ਜਗ੍ਹਾ ਜਿਹੜਾ ਮੈਂਬਰ ਬਣਿਆ ਹੋਏਗਾ, ਅਹੁਦੇਦਾਰ ਬਣਿਆ ਹੋਏਗਾ, ਆਪਾਂ ਘਰ ਉਹਨੂੰ ਵੀ ਦੇਣਾ। ਪਰ ਬਹੁਤੇ ਜਿਹੜੇ ਲੀਡਰ ਨੇ ਇੱਕ ਵਾਰੀ ਸਰਕਾਰੀ ਘਰ ਦੇ ਵਿੱਚ ਆ ਜਾਣ ਸਹੀ, ਦੁਬਾਰਾ ਛੱਡਣ ਨੂੰ ਤਿਆਰ ਨਹੀਂ ਹੁੰਦੇ। ਲਾਲੂ ਪ੍ਰਸਾਦ ਯਾਦਵ ਵਰਗਿਆਂ ਤੋਂ ਅਦਾਲਤਾਂ ਦੇ ਵਿੱਚ ਜਾ ਕੇ ਸਰਕਾਰੀ ਘਰ ਖਾਲੀ ਕਰਾਉਣੇ ਪਏ। ਅਜੀਬੋ ਗਰੀਬ ਤਰ੍ਹਾਂ ਦੇ ਜਿਹੜੇ ਬਹਾਨੇ ਮਾਰਦੇ ਨੇ ਕਈ ਸਰਕਾਰੀ ਘਰਾਂ ਦੇ ਉੱਤੇ ਕਾਬਲ ਜਿਹੜੇ ਲੀਡਰ। ਏਦਾਂ ਦਾ ਮਸਲਾ ਬੀਬੀ ਰਜਿੰਦਰ ਕੌਰ ਭੱਠਲ ਦਾ ਸੀ। ਦੇਖੋ, ਬੀਬੀ ਰਜਿੰਦਰ ਕੌਰ ਭੱਠਲ ਮੁੱਖ ਮੰਤਰੀ ਰਹੇ, ਉਪ ਮੁੱਖ ਮੰਤਰੀ ਰਹੇ, ਕੈਬਨਿਟ ਮੰਤਰੀ ਰਹੇ, ਸਿੰਪਲ ਵਿਧਾਇਕ ਵੀ ਰਹੇ ਤੇ ਉਹਨਾਂ ਨੂੰ ਇੱਕ ਬਹੁਤ ਵੱਡਾ ਘਰ ਜਿਹੜਾ ਮਿਲਿਆ ਹੋਇਆ ਸੀ ਜਦੋਂ ਉਹ ਵੱਡੇ ਅਹੁਦੇ ਤੇ ਸੀ। ਘਰ ਮਿਲ ਗਿਆ, ਅਹੁਦਾ ਖੁੱਸ ਗਿਆ, ਘਰ ਨਾ ਛੱਡਣ। ਚਿੱਠੀ ਤੇ ਚਿੱਠੀ ਠਾ ਚਿੱਠੀ ਅਗਲਿਆਂ ਨੇ ਪਾਈ, ਨੋਟਿਸ ਕੱਢੇ, ਪਰ ਗੱਲ ਨਹੀਂ ਬਣੀ। ਤੇ ਜਦੋਂ ਹੁਣੇ ਲੰਘੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਬੀਬੀ ਰਜਿੰਦਰ ਕੌਰ ਭੱਠਲ ਨੇ ਚੋਣ ਲੜਨੀ ਸੀ ਆਪਣੇ ਪੁਰਾਣੇ ਲਹਿਰਾ ਗਾਗਾ ਵਿਧਾਨ ਸਭਾ ਹਲਕੇ ਤੋਂ ਪਰਮਿੰਦਰ ਸਿੰਘ ਢੀਂਡਸਾ ਦੇ ਖਿਲਾਫ। ਤੇ ਉਹਨਾਂ ਨੂੰ ਉਸ ਵੇਲੇ ਪਤਾ ਲੱਗ ਗਿਆ ਕਿ ਭਾਈ ਜੇ ਮੈਂ ਹੁਣ ਵੀ ਘਰ ਖਾਲੀ ਨਾ ਕੀਤਾ ਤੇ ਉਸ ਘਰ ਦੇ ਵਿੱਚ ਜਿੰਨਾ ਸਮਾਂ ਵਾਧੂ ਰਹੀਆਂ ਉਹਦਾ ਕਿਰਾਇਆ ਭਾੜਾ ਨਾ ਜਮ੍ਹਾਂ ਕਰਾਇਆ ਤਾਂ ਮੇਰੀ ਨੋਮੀਨੇਸ਼ਨ ਵੀ ਕੈਂਸਲ ਹੋ ਸਕਦੀ ਹੈ। 84 ਲੱਖ ਰੁਪਈਆ ਸੁਖਨੈਬ ਜੀ ਉਹਨਾਂ ਦਾ ਕਿਰਾਇਆ ਬਣਿਆ ਘਰ ਦਾ, ਜਿੰਨਾ ਨਿਯਮਾਂ ਤੋਂ ਬਾਹਰ ਜਾ ਕੇ ਰਹੇ ਸੀ। 84 ਲੱਖ ਜਮ੍ਹਾਂ ਕਰਾਇਆ, ਚੋਣ ਲੜੀ, ਚੋਣ ਹਾਰੀ। ਤੇ ਹੁਣ ਸੁਖਪਾਲ ਸਿੰਘ ਖਹਿਰਾ ਕਹਿੰਦੇ ਕਿ 20 ਤਰੀਕ ਨੂੰ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਦੇ ਵਿੱਚ ਜਿਹੜੀ ਪੰਜਾਬ ਕੈਬਨਿਟ ਦੀ ਮੀਟਿੰਗ ਹੋਈ ਹੈ, ਕਈ ਹੋਰਨਾਂ ਫੈਸਲਿਆਂ ਦੇ ਨਾਲ ਨਾਲ ਉਹਨਾਂ ਨੇ ਬੀਬੀ ਰਜਿੰਦਰ ਕੌਰ ਭੱਠਲ ਨੂੰ 84 ਲੱਖ ਰੁਪਈਆ ਵਾਪਸ ਦੇਣ ਦਾ ਐਲਾਨ ਕਰਤਾ, ਫੈਸਲਾ ਕਰ ਲਿਆ। ਹੁਣ ਉਹ ਕਹਿੰਦੇ ਕਿ ਦੇਖੋ, ਸੁਖਪਾਲ ਸਿੰਘ ਖਹਿਰਾ ਨੇ ਜੋ ਦੋਸ਼ ਲਾਇਆ, ਉਹ ਕਹਿੰਦੇ ਬੇਰੁਜ਼ਗਾਰ ਮੁੰਡਿਆਂ ਨੂੰ 2500 ਰੁਪਈਆ ਭੱਤਾ ਦੇਣਾ, ਬੇਰੁਜ਼ਗਾਰੀ ਤੁਹਾਡੇ ਕੋਲ ਹੈ ਨਹੀਂ। ਇਹਦੇ ਤੋਂ ਇਲਾਵਾ ਉਹ ਕਹਿੰਦੇ ਬੇਰੁਜ਼ਗਾਰੀ ਭੱਤੇ ਦੇ ਨਾਲ ਨਾਲ ਤੁਸੀਂ ਤਨਖਾਹਾਂ ਜਿਹੜੀਆਂ ਵਧਾਉਣੀਆਂ ਸੀ, ਠੇਕੇ ਤੇ ਬੰਦੇ ਕੰਮ ਕਰਦੇ ਆ, ਤੁਹਾਡੇ ਕੋਲ ਪੈਸੇ ਹੈ ਨਹੀਂ, ਤੁਸੀਂ ਉਹਨਾਂ ਨੂੰ ਉੱਥੇ ਰੱਖਿਆ ਹੋਇਆ। ਉਹਨਾਂ ਇਹ ਵੀ ਕਿਹਾ ਕਿ ਕਿਸਾਨ ਖੁਦਕੁਸ਼ੀ ਕਰਦਾ, ਖੇਤ ਮਜ਼ਦੂਰ ਖੁਦਕੁਸ਼ੀ ਕਰਦਾ, ਉਹਨੂੰ ਮੁਆਵਜ਼ਾ ਦੇਣ ਦੇ ਲਈ ਤੁਸੀਂ ਕਹਿੰਦੇ ਪੈਸੇ ਹੈ ਨਹੀਂ, ਤੇ ਤੁਹਾਡੇ ਕੋਲ 84 ਲੱਖ ਰੁਪਈਆ ਬੀਬੀ ਰਜਿੰਦਰ ਕੌਰ ਭੱਠਲ ਦਾ ਰੈਂਟ ਮਾਫ ਕਰਨ ਦਾ ਕਿੱਥੋਂ ਆਇਆ। ਹੁਣ ਪੱਤਰਕਾਰ ਭਾਈਚਾਰਾ ਬੀਬੀ ਰਜਿੰਦਰ ਕੌਰ ਭੱਠਲ ਦੇ ਕੋਲ ਗਿਆ। ਉਹ ਕਹਿੰਦੇ ਪਹਿਲੀ ਗੱਲ ਇਹ ਹੈ ਕਿ ਸੁਖਪਾਲ ਖਹਿਰਾ ਦੀ ਆਪਣੀ ਪਾਰਟੀ ਦਿਨੋਂ ਦਿਨ ਹੇਠਾਂ ਨੂੰ ਜਾਈ ਜਾਂਦੀ ਹੈ ਤੇ ਉਹ ਬੰਦਾ ਚਰਚਾ ਦੇ ਵਿੱਚ ਰਹਿਣ ਦਾ ਸ਼ੌਕੀਨ ਹੈ ਤੇ ਇਸ ਕਰਕੇ ਉਹ ਬਾਰੀ-ਬਾਰੀ ਇੱਕ ਅੱਧਾ ਲੀਡਰ ਜਿਹੜਾ ਫੜ ਕੇ ਤੇ ਉਹਦੇ ਉੱਤੇ ਵਾਰ ਕਰਦਾ ਤੇ ਖਬਰਾਂ ਦੇ ਵਿੱਚ ਬਣਿਆ ਰਹਿਣਾ ਚਾਹੁੰਦਾ। ਦੂਜੀ ਗੱਲ ਜੀ, ਉਹ ਕਹਿੰਦੇ ਕਿ ਸੁਰੱਖਿਆ ਦੇ ਲਿਹਾਜ਼ ਦੇ ਨਾਲ ਪੰਜਾਬ ਦੇ ਕਈ ਲੀਡਰਾਂ ਨੂੰ ਬੰਗਲੇ ਦਿੱਤੇ ਗਏ ਤੇ ਮੇਰੇ ਤੋਂ ਕਦੇ ਖੋਈ ਜਾਂਦੀ। ਤੀਸਰੀ ਗੱਲ, ਉਹ ਕਹਿੰਦੇ ਕਿ ਦੇਖੋ, ਮੈਂ ਅਦਾਲਤ ਦੇ ਵਿੱਚ ਕੇਸ ਦਾ ਸਾਹਮਣਾ ਕੀਤਾ ਕਿ ਮੇਰੇ ਕੋਲ ਕਿਰਾਇਆ ਵਸੂਲਣਾ ਚਾਹੀਦਾ ਕਿ ਨਹੀਂ, ਤੇ ਮੈਂ ਉਹ ਕੇਸ ਜਿੱਤੀਆਂ ਤੇ ਕੇਸ ਜਿੱਤਣ ਤੋਂ ਬਾਅਦ ਹੀ ਕਹਿੰਦੇ ਮੈਂ ਕੈਪਟਨ ਅਮਰਿੰਦਰ ਸਿੰਘ ਨੂੰ ਲਿਖਤੀ ਬੇਨਤੀ ਕੀਤੀ ਸੀ ਕਿ 84 ਲੱਖ ਰੁਪਈਏ ਦਾ ਜਿਹੜਾ ਕਰਜ਼ਾ ਹੈ, ਉਹ ਕਰਜ਼ਾ ਕਹਿ ਲਓ ਜਾਂ ਕਿਰਾਇਆ ਕਹਿ ਲਓ, ਇਸ 84 ਲੱਖ ਦੇ ਕਿਰਾਏ ਨੂੰ ਜਿਹੜਾ ਉਹ ਵਾਪਸ ਮੇਰੇ ਖਾਤੇ 'ਚ ਪਾ ਦਿਓ। ਹੁਣ ਬੀਬੀ ਰਜਿੰਦਰ ਕੌਰ ਭੱਠਲ ਕਹਿੰਦੇ ਕਿ ਅਦਾਲਤ ਦੇ ਕਰਕੇ ਹੋਇਆ। ਦੂਜੇ ਪਾਸੇ ਸੁਖਪਾਲ ਸਿੰਘ ਖਹਿਰਾ ਕਹਿੰਦੇ ਕਿ ਕੈਪਟਨ ਅਮਰਿੰਦਰ ਸਿੰਘ ਨੇ ਆਪਣੀ ਚਹੇਤੀ ਲੀਡਰ ਨੂੰ ਜਿਹੜਾ ਉਹ ਭਰੋਸੇ ਵਿੱਚ ਲੈਣ ਦੇ ਲਈ ਇਦਾਂ ਦਾ ਕੰਮ ਕੀਤਾ। ਪਰ ਸਭ ਤੋਂ ਵੱਡੀ ਗੱਲ ਹੈ ਕਿ ਜਿਸ ਕੈਪਟਨ ਅਮਰਿੰਦਰ ਸਿੰਘ ਨੇ ਇਹ ਐਲਾਨ ਕੀਤਾ ਜਾਂ ਜਿਨ੍ਹਾਂ ਨੇ ਇਹ ਫੈਸਲਾ ਕੀਤਾ ਜਾਂ ਉਹਨਾਂ ਦੇ ਜਿਹੜੇ ਵਜ਼ਾਰਤ ਦੇ ਬਾਕੀ ਮੰਤਰੀ ਉਸ ਕੈਬਨਿਟ ਦੀ ਮੀਟਿੰਗ ਵਿੱਚ ਮੌਜੂਦ ਸੀ, ਉਹਨਾਂ ਦੇ ਵਿੱਚੋਂ ਅਜੇ ਤੱਕ ਸੁਖਨੈਬ ਜੀ ਕਿਸੇ ਦੀ ਕੋਈ ਪ੍ਰਤੀਕਿਰਿਆ, ਕਿਸੇ ਦਾ ਕੋਈ ਬਿਆਨ ਨਹੀਂ ਆਇਆ। ਆ ਜਾਣਾ ਚਾਹੀਦਾ ਜਿਹਦੇ ਨਾਲ ਪਤਾ ਲੱਗ ਸਕੇ ਕਿ ਅਸਲ ਦੇ ਵਿੱਚ 84 ਲੱਖ ਰੁਪਇਆ ਮਾਫ ਕਰਨ ਦਾ ਆਧਾਰ ਅਦਾਲਤ ਹੈ, ਸਿਆਸੀ ਹੈ ਜਾਂ ਕੋਈ ਹੋਰ। ਜੀ,
84 ਲੱਖ ਹੈ ਜਾਂ 84 ਲੱਖ ਜੂਨ ਹੈ ਜੀ? ਨੇੜੇ ਹੀ ਹੈ ਵੈਸੇ ਸਾਰੀਆਂ ਗੱਲਾਂ ਜੀ, ਹੈ ਤਾਂ ਕੰਮ ਨੇੜੇ ਹੀ ਹੈ, ਪਰ ਨਾ ਤਾਂ ਇਹ ਮੈਨੂੰ ਲੱਗਦਾ ਹੁਣ ਸਿਆਸੀ ਤੌਰ ਤੇ ਛੁੱਟੀ ਕੱਟੀ ਜਾਣੀ ਹੈ। ਦੂਜੀ 84 ਤਾਂ ਪਤਾ ਨਹੀਂ ਹੁੰਦੀ ਹੈ ਕਿ ਨਹੀਂ ਹੁੰਦੀ, ਪਰ ਕੱਟਣ ਕੁੱਟਣ ਦਾ ਤਾਂ ਮੌਕਾ ਹੀ ਹੈ ਜੀ। ਇਹ ਗੇੜ ਨਹੀਂ 84 ਵਾਲੇ ਮੁੱਕਣੇ ਮੇਰੇ ਮੁਰਸ਼ਿਦ ਦੀ ਰਜ਼ਾ ਕਰਕੇ, ਕਹਿੰਦੇ 5 ਵਾਰੀਆਂ 85 ਬੂਹੇ ਲੰਘ ਕੇ ਮੈਂ ਆਵਾਂਗੀ ਹਵਾ ਬਣ ਕੇ। ਸੋ ਹਵਾ 'ਚ ਹਵਾ ਹੋ ਗਿਆ ਜੀ। ਤੇ ਇੱਧਰਲੀ ਗੱਲ ਕਰ ਲਈਏ ਆਪਾਂ ਗੁਰਦਾਸਪੁਰ ਚੋਣ ਦੀ, ਤੇ ਕਾਂਗਰਸ ਦੇ ਜਿਹੜੀ ਧੜੇਬੰਦੀ ਹੈ ਕਹਿੰਦੇ ਉਹਨੂੰ ਵੀ ਹਵਾ ਮਿਲੂਗੀ, ਮਗਣਗੇ ਜੀ ਕੋਲੇ ਫਿਰ। ਦੇਖੋ ਸੁਖਨੈਬ ਜੀ, ਨਤੀਜਾ ਇਸ ਗੁਰਦਾਸਪੁਰ ਹਲਕੇ ਦੀ ਉਪ ਚੋਣ ਦਾ ਭਾਵੇਂ ਕੋਈ ਵੀ ਹੋਵੇ, ਉਹਦੇ ਨਾਲ ਕੋਈ ਫਰਕ ਨਹੀਂ ਪੈਣਾ। ਸੁਰੇਸ਼ ਖਜੂਰੀਆ ਸਾਹਿਬ ਜਿੱਤ ਜਾਣ, ਸੁਨੀਲ ਜਾਖੜ ਜਿੱਤ ਜਾਣ, ਜਾਂ ਫਿਰ ਸਲਾਰੀਆ ਸਾਹਿਬ ਸਵਰਨ ਹੋਰੀ ਜਿੱਤ ਜਾਣ। ਇੰਨੀ ਗੱਲ ਜ਼ਰੂਰ ਹੈ ਕਿ ਜਿੱਤੇ ਹਾਰੇ ਭਾਵੇਂ ਕੋਈ ਵੀ, ਪਰ ਕਾਂਗਰਸ ਪਾਰਟੀ ਦੇ ਵਿੱਚ ਪਿਛਲੇ 6 ਮਹੀਨਿਆਂ ਤੋਂ ਸੁੱਤੀ ਹੋਈ ਧੜੇਬੰਦੀ ਜਿਹੜੀ ਉਹ ਜ਼ਰੂਰ ਜਾਗਣ ਜਾ ਰਹੀ ਹੈ। ਕੈਪਟਨ ਸਾਹਿਬ ਜਿਸ ਵੇਲੇ ਪੰਜਾਬ ਕਾਂਗਰਸ ਦੇ ਪ੍ਰਧਾਨ ਬਣੇ, ਉਹਨਾਂ ਦਾ ਵਿਰੋਧੀ ਕਾਂਗਰਸੀ ਧੜਾ ਕਿਤੇ ਖੁਸ਼ ਸੀ। ਕਿੰਨੇ ਬੰਦਿਆਂ ਦੇ ਆਪਾਂ ਨਾਂ ਲੈ ਸਕਦੇ ਹਾਂ, ਪਰ ਉਹਨਾਂ ਨੇ ਉਸ ਵੇਲੇ ਸਬਰ ਦਾ ਘੁੱਟ ਭਰਿਆ। ਫਿਰ ਜਿਸ ਦਿਨ ਮਜੀਠਾ ਦੇ ਵਿੱਚ ਆ ਕੇ ਰਾਹੁਲ ਗਾਂਧੀ ਨੇ ਪੰਜਾਬ ਦੀਆਂ ਵਿਧਾਨ ਸਭਾ ਚੋਣਾਂ ਦੇ ਲਈ ਵੋਟਾਂ ਪੈਣ ਤੋਂ ਠੀਕ 4-5 ਦਿਨ ਪਹਿਲਾਂ ਆਖਿਆ ਕਿ ਕੈਪਟਨ ਅਮਰਿੰਦਰ ਸਿੰਘ ਹੀ ਮੁੱਖ ਮੰਤਰੀ ਦੇ ਦਾਅਵੇਦਾਰ ਹੋਣਗੇ ਜੇ ਕਾਂਗਰਸ ਪਾਰਟੀ ਨੂੰ ਬਹੁਮਤ ਮਿਲਦਾ। ਅਗਲਿਆਂ ਸਬਰ ਦਾ ਘੁੱਟ ਉਦੋਂ ਵੀ ਭਰਿਆ ਜਿਹੜੇ ਪੰਜਾਬ ਕਾਂਗਰਸ ਵਿੱਚ ਪਰ ਕੈਪਟਨ ਵਿਰੋਧੀ ਧੜੇ ਦੇ ਲੀਡਰ ਨੇ। ਫਿਰ ਜਿਸ ਦਿਨ ਉਹ ਮੁੱਖ ਮੰਤਰੀ ਬਣ ਗਿਆ ਉਦੋਂ ਵੀ ਭਾਣਾ ਮੰਨ ਲਿਆ ਕਿ ਚਲੋ ਕੋਈ ਗੱਲ ਨਹੀਂ, ਭਾਈ ਹੈਗੇ ਤਾਂ ਸਿਆਸੀ ਤੌਰ ਤੇ ਸ਼ਰੀਕ ਨੇ, ਪਰ ਅੱਜ ਇਹਨਾਂ ਨੂੰ ਮੁੱਖ ਮੰਤਰੀ ਬਣਾਇਆ, ਭਲਕ ਨੂੰ ਸਾਨੂੰ ਕੋਈ ਹੋਰ ਅਹੁਦਾ ਮਿਲ ਜੂ। ਹੁਣ ਅਜੇ ਤੱਕ ਕੰਮ ਚੁੱਪ ਕਰਕੇ ਠੀਕ ਚੱਲੀ ਜਾਂਦਾ ਸੀ। ਸਾਰੇ ਵੇਖਦੇ ਸੀ ਕਿ ਕਪਤਾਨ ਸਾਹਿਬ ਦੀ ਕਾਰਗੁਜ਼ਾਰੀ ਦੇਖਾਂਗੇ, ਆਲੋਚਨਾ ਕਰਨੀ ਪਈ ਤਾਂ ਫੇਰ ਕਰਾਂਗੇ, ਠੀਕ ਤਰੀਕੇ ਨਾਲ ਕਰਾਂਗੇ। ਪਰ ਅਚਾਨਕ ਵਿਨੋਦ ਖੰਨਾ ਸਾਹਿਬ ਦੀ ਮੌਤ, ਗੁਰਦਾਸਪੁਰ ਦੀ ਚੋਣ ਦੇ ਵਿੱਚ ਦੁਬਾਰਾ ਉਮੀਦਵਾਰਾਂ ਦਾ ਐਲਾਨ, ਇਸ ਐਲਾਨ ਨੇ ਕਿਤੇ ਨਾ ਕਿਤੇ ਜਿਹੜਾ ਉਹ ਕਾਂਗਰਸ ਪਾਰਟੀ ਲਈ ਖਤਰਾ ਖੜਾ ਕਰਤਾ। ਕੈਪਟਨ ਅਮਰਿੰਦਰ ਸਿੰਘ ਨੇ ਸੁਨੀਲ ਜਾਖੜ ਨੂੰ ਬਹੁਤ ਤੋਂ ਲਿਆ ਕੇ ਜਿਸ ਤਰੀਕੇ ਪ੍ਰਤਾਪ ਸਿੰਘ ਬਾਜਵਾ ਨੂੰ ਉਹਨਾਂ ਦੇ ਸਿਆਸੀ ਤੌਰ ਤੇ ਘਰ ਦੇ ਵਿੱਚ ਹੀ ਚਿੱਤ ਕੀਤਾ, ਉਹ ਪ੍ਰਤਾਪ ਸਿੰਘ ਬਾਜਵਾ ਨੂੰ ਛੇਤੀ ਕਿਤੇ ਪਚਣਾ ਨਹੀਂ, ਡਾਈਜੈਸਟ ਨਹੀਂ ਕਰ ਹੋਣਾ। ਉਹਦੇ ਤੋਂ ਇਲਾਵਾ ਅਜੇ ਤੱਕ ਪ੍ਰਤਾਪ ਸਿੰਘ ਬਾਜਵਾ ਰਿਆਇਨੀ ਨਾਮ ਦੀ ਧਰਮ ਪਤਨੀ ਆਈ, ਆਪਾਂ ਸਾਰਿਆਂ ਨੂੰ ਪਤਾ, ਉਹਨਾਂ ਨੇ ਆਪਣੀ ਨਾਰਾਜ਼ਗੀ ਜਿਹੜੀ ਆ ਸਪਸ਼ਟ ਰੂਪ ਦੇ ਵਿੱਚ ਜ਼ਾਹਿਰ ਕੀਤੀ ਹੈ। ਹੁਣ ਦੂਸਰਾ ਮਸਲਾ ਜਿਹੜਾ ਖੜਾ ਹੋਣਾ, ਭਲਕ ਨੂੰ ਜੇ ਜਾਖੜ ਸਾਹਿਬ ਜਿੱਤ ਜਾਂਦੇ ਆ ਤਾਂ ਪ੍ਰਤਾਪ ਸਿੰਘ ਬਾਜਵਾ ਕਿਸੇ ਨਾ ਕਿਸੇ ਤਰੀਕੇ ਮੰਗ ਕਰ ਸਕਦੇ ਆ ਕਿ ਭਾਈ ਸੂਬਾ ਕਾਂਗਰਸ ਦੀ ਪ੍ਰਧਾਨਗੀ ਇਹਨਾਂ ਦੀ ਥਾਂ ਕਿਸੇ ਹੋਰ ਨੂੰ ਦੇ ਦਿਓ। ਇਹਦੇ ਤੋਂ ਬਾਅਦ ਅਗਲੀ ਗੱਲ ਹੋਣੀ ਹੈ ਕਿ ਜਦੋਂ ਕਾਂਗਰਸ ਪਾਰਟੀ ਨੇ ਪੰਜਾਬ ਦੀਆਂ ਵਿਧਾਨ ਸਭਾ ਚੋਣਾਂ ਸੁਖਨੈਬ ਜੀ ਲੜੀਆਂ ਸੀ ਤਾਂ 3 ਵਾਰ ਇੱਕ ਐਲਾਨ ਕੀਤਾ ਗਿਆ। ਉਹ ਐਲਾਨ ਸੀ ਕਿ ਐਤਕੀ ਜਿਹੜੇ ਕਾਂਗਰਸੀ ਵਰਕਰ ਨੇ ਜਾਂ ਲੀਡਰ ਨੇ ਬਾਗੀ ਹੋ ਕੇ ਚੋਣ ਲੜੀ ਜਾਂ ਕਾਂਗਰਸ ਪਾਰਟੀ ਦੇ ਉਮੀਦਵਾਰਾਂ ਦਾ ਵਿਰੋਧ ਤੇ ਕਿਸੇ ਹੋਰ ਉਮੀਦਵਾਰ ਦੇ ਹੱਕ 'ਚ ਕੰਮ ਕੀਤਾ ਤਾਂ ਫਿਰ ਉਹਨਾਂ ਨੂੰ ਪਾਰਟੀ 'ਚੋਂ ਸਾਰੀ ਉਮਰ ਦੇ ਲਈ ਕੱਢਿਆ ਜਾਏਗਾ, ਕਦੇ ਵੀ ਦੁਬਾਰਾ ਅਸੀਂ ਪਾਰਟੀ ਦੇ ਵਿੱਚ ਲੈਣਾ ਨਹੀਂ। ਪਰ ਹੁਣ ਸੁਨੀਲ ਜਾਖੜ ਸਾਹਿਬ ਕਿਉਂਕਿ ਉਮੀਦਵਾਰ ਵੀ ਨੇ ਤੇ ਸੂਬਾ ਕਾਂਗਰਸ ਦੇ ਪ੍ਰਧਾਨ ਵੀ ਨੇ, ਉਹਨਾਂ ਨੇ ਕਈ ਐਸੇ ਕਾਂਗਰਸੀਆਂ ਨੂੰ ਅੰਦਰ ਖਾਤੇ ਸੱਦਾ ਦੇਣਾ ਸ਼ੁਰੂ ਕਰਤਾ ਜਿਨ੍ਹਾਂ ਨੇ ਲੰਘੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਕਾਂਗਰਸ ਪਾਰਟੀ ਦੇ ਉਮੀਦਵਾਰਾਂ ਦੀ ਵਿਰੋਧਤਾ ਕੀਤੀ ਸੀ। ਹੁਣ ਜੇ ਉਹ ਪਾਰਟੀ ਦੇ ਅੰਦਰ ਆਉਂਦੇ ਆ ਤਾਂ ਕਈ ਵਿਧਾਇਕ ਜਿਹੜੇ ਕਾਂਗਰਸ ਪਾਰਟੀ ਦੇ ਨੇ ਉਹ ਔਖੇ ਹੋਣਗੇ। ਖਾਸ ਤੌਰ ਦੇ ਉੱਤੇ ਪਠਾਨਕੋਟ ਤੋਂ ਵਿਧਾਇਕ ਨੇ ਜੋਗਿੰਦਰਪਾਲ, ਉਹਨਾਂ ਦੇ ਖਿਲਾਫ ਇੱਕ ਕਾਂਗਰਸੀ ਚੋਣ ਲੜਿਆ, ਆਜ਼ਾਦ ਤੌਰ ਤੇ ਭਾਵੇਂ ਵੋਟਾਂ ਉਹ ਕਾਫੀ ਲੈ ਗਿਆ ਪਰ ਫਿਰ ਵੀ ਜੋਗਿੰਦਰਪਾਲ ਜਿੱਤੂ ਰਿਹਾ। ਹੁਣ ਜੋਗਿੰਦਰਪਾਲ ਹੋਰਾਂ ਨੇ ਤਾਂ ਪ੍ਰੈਸ ਕਾਨਫਰੰਸ ਕਰਕੇ ਕਹਿਤਾ, ਕਹਿੰਦੇ ਜੇ ਸਾਡੇ ਹਲਕੇ ਦਾ ਕੋਈ ਕਾਂਗਰਸੀ ਜਿਹੜਾ ਕੱਢਿਆ ਉਹਨੂੰ ਦੁਬਾਰਾ ਪਾਰਟੀ ਦੇ ਵਿੱਚ ਲਿਆਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਆਪਾਂ ਗੁੱਸੇ। ਹੁਣ ਉਹ ਵੀ ਮਸਲਾ ਖੜਾ ਹੋ ਜਾਣਾ। ਤੀਸਰੇ ਪਾਸੇ ਮੁੱਖ ਮੰਤਰੀ ਵਜੋਂ ਕੈਪਟਨ ਸਾਹਿਬ ਦੀ ਕਾਰਗੁਜ਼ਾਰੀ ਨੂੰ ਵੇਖਣ ਦੇ ਨਾਲ ਨਾਲ ਹਾਲ ਦੀ ਘੜੀ ਸ਼ਮਸ਼ੇਰ ਸਿੰਘ ਦੂਲੋ ਇਹ ਵੀ ਦੇਖ ਰਹੇ ਨੇ ਕਿ ਕਦੋਂ ਪ੍ਰਤਾਪ ਸਿੰਘ ਬਾਜਵਾ ਜਾਂ ਕੋਈ ਹੋਰ ਲੀਡਰ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਕੰਮ ਸ਼ੁਰੂ ਕਰਦਾ ਤੇ ਮੈਂ ਵੀ ਨਾਲ ਰਲ ਜੂ। ਜਗਮੀਤ ਬਰਾੜ ਦੇ ਕੁਝ ਸਮਰਥਕ ਕਾਂਗਰਸ ਪਾਰਟੀ ਚ ਅਜੇ ਵੀ ਹੈਗੇ ਆ, ਬਰਾੜ ਸਾਹਿਬ ਬਾਹਰ ਨੇ, ਪਰ ਉਹ ਵੀ ਹੁਣ ਕਿਤੇ ਨਾ ਕਿਤੇ ਕੈਪਟਨ ਅਮਰਿੰਦਰ ਸਿੰਘ ਦੀ ਕਾਰਜਸ਼ੈਲੀ ਦੇ ਖਿਲਾਫ ਜੇ ਕੋਈ ਲੀਡਰ ਖੜਦਾ ਤੇ ਉਹਦੀ ਹਮਾਇਤ ਕਰਨ ਨੂੰ ਤਿਆਰ ਨੇ। ਇਹਦੇ ਨਾਲ ਨਾਲ ਜਿਹੜੇ ਕੁਝ ਇੱਕ ਵਿਧਾਇਕ ਅਜੇ ਤੱਕ ਮੰਤਰੀ ਵੀ ਬਣ ਸਕੇ, ਮੰਤਰੀ ਮੰਡਲ ਦੇ ਵਿੱਚ ਵਾਧਾ ਨਹੀਂ ਹੋ ਸਕਿਆ, ਉਹ ਵਿਧਾਇਕ ਵੀ ਕਿਤੇ ਨਾ ਕਿਤੇ ਕਪਤਾਨ ਸਾਹਿਬ ਤੋਂ ਔਖੇ ਭਰੇ ਹੈ ਤੇ ਕਈ ਵਜ਼ੀਰ ਅੰਦਰ ਖਾਤੇ ਇਸ ਕਰਕੇ ਭਰੇ ਕੀਤੇ ਨੇ ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਨਵਜੋਤ ਸਿੰਘ ਸਿੱਧੂ ਤੇ ਮਨਪ੍ਰੀਤ ਬਾਦਲ ਨੂੰ ਕਪਤਾਨ ਸਾਹਿਬ ਕੁਝ ਜ਼ਿਆਦਾ ਹੀ ਅਹਿਮੀਅਤ ਦਿੰਦੇ ਆ, ਇੰਨੀ ਦੇਣੀ ਨਹੀਂ ਚਾਹੀਦੀ। ਸੋ ਵੇਖਦੇ ਆ ਜੀ ਭਲਕ ਨੂੰ ਕੰਮ ਕਿੱਧਰ ਨੂੰ ਚੱਲਦਾ। ਅੱਜ ਜ਼ਿਲ੍ਹਾ ਪ੍ਰਧਾਨ ਵੀ ਬਣਾਉਣੇ ਆ, ਜਥੇਬੰਦਕ ਢਾਂਚਾ ਵੀ ਬਣਾਉਣਾ ਹੈ, ਉਦੋਂ ਵੀ ਬਹੁਤ ਸਾਰੀਆਂ ਜਿਹੜੀਆਂ ਬਾਗੀ ਸੁਰਾਂ ਉੱਧਰ ਦੀਆਂ ਹੁੰਦੀਆਂ ਤੇ ਉਸ ਬਾਗੀ ਸੁਰਾਂ ਨੂੰ ਸ਼ਾਂਤ ਕਰਨ ਦੇ ਲਈ ਕਪਤਾਨ ਸਾਹਿਬ ਕਿਹੜਾ ਫਾਰਮੂਲਾ ਵਰਤਦੇ ਆ, ਇਹ ਵੀ ਗੱਲ ਜਿਹੜੀ ਸੁਖਨੈਬ ਜੀ ਵੇਖਣ ਵਾਲੀ ਹੋਣੀ ਹੈ। ਫਾਰਮੂਲਾ ਸਹੀ ਗੱਲ ਹੈ ਜੀ। ਬਾਰ ਸਾਹਿਬ ਇੱਕ ਛੋਟੀ ਜਿਹੀ ਬ੍ਰੇਕ ਲੈ ਲਈਏ ਜੀ ਤੇ ਬ੍ਰੇਕ ਤੋਂ ਬਾਅਦ ਆਪਾਂ ਕਰਾਂਗੇ ਅਗਲੀ ਗੱਲ ਤੇ ਮੈਸੇਜ ਦੇ ਦਈਏ ਸਰੋਤਿਆਂ ਨੂੰ ਗਲੋਬਲ ਅਲਾਇੰਸ ਵਾਲੇ ਅਤੁਲ ਕਪੂਰ ਜੀ ਹੋਰਾਂ ਦਾ। ਉਹ ਕਹਿੰਦੇ ਆ ਕਿ 10 ਸਾਲ ਹੋ ਗਏ ਸਾਨੂੰ ਕੈਲੀਫੋਰਨੀਆ ਦੇ ਵਿੱਚ ਇਮੀਗ੍ਰੇਸ਼ਨ ਨਾਲ ਸੰਬੰਧਿਤ ਸਲਾਹਾਂ ਦਿੰਦਿਆਂ ਨੂੰ ਤੇ ਬਹੁਤਿਆਂ ਦਾ ਫਾਇਦਾ ਵੀ ਹੋ ਚੁੱਕਿਆ।
फैमिली इमीग्रेशन, ग्रीन कार्ड एप्लीकेशन, इंडिया का वीज़ा, पासपोर्ट ते OCI, गुरु घर दे ग्रंथियां दे वास्ते वीज़ा अप्लाई करना जां ग्रीन कार्ड सिटीजनशिप एप्लीकेशन दे टेस्ट की तैयारी करनी है ते फिर तुहानूं 209 808 2136 209 808 2136 ते जां 209 952 5578 209 952 55 78 ਦੇ ਉੱਤੇ ਤਾਲਮੇਲ ਕਰ ਲੈਣਾ ਚਾਹੀਦਾ ਅਤੁਲ ਕਪੂਰ ਜੀ ਦੇ ਨਾਲ। ਤੇ ਟਰੱਕਾਂ ਵਾਲੇ ਬਾਈਆਂ ਦੇ ਵਾਸਤੇ ਖਾਸ ਛੋਟ ਦੇਣ ਦਾ ਇਹਨਾਂ ਨੇ ਐਲਾਨ ਕੀਤਾ ਹੋਇਆ ਤੇ ਵਾਅਦਾ ਵੀ ਕੀਤਾ ਹੈ। बिल्कुल जी, तुसी तरक्कियां करोगे, जरूर करोगे और हौली हौली नहीं, जल्दी जल्दी करोगे ग्लोबल स्वीट करियर इंक दे नाल। ग्लोबल स्वीट करियर्स इंक वाले ड्राइवर ते ऑनर ऑपरेटर्स हायर करते ने जेड़े चंगी तनख्वाह दे नाल माइलेज भी वधिया दिंदे ने। ड्राइवर वीरां लई कपड़े धोण अते नहाउण दा खास प्रबंध भी है। ਇਹ ਅਮਰੀਕਾ ਦੇ ਸਾਰੇ ਸਟੇਟ 'ਚ ਡਰਾਈ ਵੈਨ, ਰੀਫਰ ਤੇ ਫਲੈਟ ਬੈਡ ਦਾ ਕੰਮ ਵੀ ਕਰਦੇ ਨੇ। ਕਾਲ 800 715 2970 800 715 2970 ਜਾਂ 443 496 2771 443 496 2771। ग्लोबल स्वीट करियर्स इंक, बाल्टीमोर, मैरीलैंड। ਲਓ ਜੀ, ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਕਰੀਏ ਸਵਾਗਤ ਤੇ ਕਰੀਏ ਅਗਲੀਆਂ ਗੱਲਾਂ ਖਬਰਾਂ ਸਾਰਾਂ ਦੇ ਉੱਤੇ। ਇੰਟਰਨੈਸ਼ਨਲ ਝੂਠ ਵੀ ਹੁੰਦੇ ਆ ਜੀ ਜਿਹੜੇ ਸਾਹਮਣੇ ਆ ਜਾਂਦੇ ਆ। ਪਾਕਿਸਤਾਨ ਨਾਲ ਆ ਗਿਆ ਸੁਖਨਾਬ ਜੀ, ਸਮਝ ਨਹੀਂ ਆਉਂਦੀ ਕਿ ਦੋਵਾਂ ਦੇਸ਼ਾਂ ਦੇ ਲੀਡਰ ਕਰਦੇ ਕੀ ਪਏ ਆ। ਹਾਲਾਂਕਿ ਕਈ ਬੰਦੇ ਇਸੇ ਗੱਲ ਦੇ ਉੱਤੇ ਵੀ ਖੁਸ਼ ਹੋਈ ਜਾਂਦੇ ਆ ਕਿ ਭਾਰਤ ਨੇ ਪਾਕਿਸਤਾਨ ਜਿਹੜਾ ਬਹੁਤ ਥੱਲੇ ਲਾਤਾ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਉਹਨੂੰ ਚਿੱਤ ਕਰਕੇ ਰੱਖ ਦਿੱਤਾ। ਕਦੇ ਭਾਰਤ ਪਾਕਿਸਤਾਨ ਨੂੰ ਚਿੱਤ ਕਰਨ ਦੀ ਕੋਸ਼ਿਸ਼ ਕਰਦਾ, ਕਦੇ ਪਾਕਿਸਤਾਨ ਭਾਰਤ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦਾ। ਪਰ ਰੌਲਾ ਇਹ ਹੈ ਕਿ ਅਸੀਂ ਲੜ ਕਾਹਦੇ ਲਈ ਰਹੇ ਹਾਂ। ਗਰੀਬੀ ਦੋਵਾਂ ਦੇਸ਼ਾਂ ਦੇ ਵਿੱਚ ਹੈਗੀ ਹੈ, ਸਿੱਖਿਆ ਦੇ ਪੱਧਰ ਦਾ ਮਸਲਾ ਦੋਵਾਂ ਦੇਸ਼ਾਂ ਦੇ ਵਿੱਚ ਖੜਾ, ਸਿਹਤ ਦੋਵਾਂ ਦੇਸ਼ਾਂ ਦੇ ਲੋਕਾਂ ਦੀ ਜਿਹੜੀ ਹੈ ਉਹ ਚੰਗੀ ਨਹੀਂ ਤੇ ਇੱਥੇ ਸਿਹਤ ਸੇਵਾਵਾਂ ਦੀ ਘਾਟ ਹੈ। ਅਸੀਂ ਜਿੰਨਾ ਜ਼ੋਰ ਕਸ਼ਮੀਰ ਦੇ ਮੁੱਦੇ ਤੇ ਇੱਕ ਦੂਜੇ ਨੂੰ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਰੋਲਣ ਦੇ ਵਿੱਚ ਲਾਉਣੇ ਆ, ਜੇ ਸੁਖਨਾਬ ਜੀ ਉਦੋਂ ਅੱਧਾ ਜ਼ੋਰ ਵੀ ਕਿਤੇ ਦੋਵਾਂ ਦੇਸ਼ਾਂ ਨੇ ਆਪੋ ਆਪਣੀਆਂ ਸਮੱਸਿਆਵਾਂ ਸੁਲਝਾਉਣ ਦੇ ਉੱਤੇ ਲਾਇਆ ਹੁੰਦਾ ਤੇ ਅੱਜ ਬਹੁਤ ਸਾਰੀਆਂ ਸਮੱਸਿਆਵਾਂ ਜਿਹੜੀਆਂ ਭਾਰਤ ਦੀਆਂ ਤੇ ਪਾਕਿਸਤਾਨ ਦੀਆਂ ਦੋਵਾਂ ਦੀਆਂ ਹੱਲ ਹੋ ਚੁੱਕੀਆਂ ਹੋਣੀਆਂ ਸੀ। ਪਰ ਨਹੀਂ, ਸਾਨੂੰ ਸਵਾਦ ਹੀ ਨਹੀਂ ਆਉਂਦਾ। ਦੋਵਾਂ ਦੇਸ਼ਾਂ ਦੇ ਸਿਆਸਤਦਾਨਾਂ ਦੇ ਲਈ ਤਾਂ ਇੱਕ ਬੱਚੇ ਵਰਗੀ ਜਿਹੜੀ ਉਹ ਕਸ਼ਮੀਰ ਦੀ ਹਾਲਤ ਹੋ ਗਈ ਆ ਕਿ ਭਾਈ ਜਿਹੜਾ ਜਦੋਂ ਜੀ ਕਰਦਾ ਮਰਜ਼ੀ ਚੁੰਡੀ ਵੱਢ ਕੇ ਲਵਾ ਦਿੰਦਾ ਤੇ ਜਿਹੜਾ ਜੀ ਕਰਦਾ ਜਦੋਂ ਮਰਜ਼ੀ ਜਿਹੜਾ ਚੁੱਕੇ ਨੂੰ ਵੜਿਆਉਣ ਲੱਗ ਪੈਂਦਾ, ਪਰਚਾਉਣ ਲੱਗ ਪੈਂਦਾ, ਪਤਿਆਉਣ ਲੱਗ ਪੈਂਦਾ। ਜੀ ਹੁਣ ਯੂਨਾਈਟਿਡ ਨੇਸ਼ਨਸ ਦੇ ਵਿੱਚ ਜੋ ਕੁਝ ਘਟਿਆ ਤੇ ਜੋ ਕੁਝ ਵਾਪਰਿਆ ਉਹਨੇ ਇੱਕ ਗੱਲ ਤਾਂ ਸਾਫ਼ ਕਰ ਦਿੱਤੀ ਹੈ ਕਿ ਪਾਕਿਸਤਾਨ ਦੇ ਜਿਹੜੇ ਅਧਿਕਾਰੀ ਨੇ ਜਾਂ ਪਾਕਿਸਤਾਨ ਦੇ ਜਿਹੜੇ ਸਿਆਸਤਦਾਨ ਨੇ ਉਹਨਾਂ ਨੂੰ ਇਸ ਗੱਲ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਕਿ ਜੰਮੂ ਕਸ਼ਮੀਰ ਦੇ ਦੋਵਾਂ ਪਾਸਿਆਂ ਦੇ ਵਿੱਚ ਲੋਕਾਂ ਦੀਆਂ ਸਮੱਸਿਆਵਾਂ ਕੀ ਨੇ, ਲੋਕੀ ਕਿਵੇਂ ਰਹਿੰਦੇ ਆ। ਉਹਨਾਂ ਨੂੰ ਤਾਂ ਇਸੇ ਗੱਲ ਦੇ ਨਾਲ ਮਸਲਾ ਕਿ ਅਸੀਂ ਜੰਮੂ ਕਸ਼ਮੀਰ ਦੇ ਰੂਪ ਦੇ ਵਿੱਚ ਮੋਢੇ ਤੇ ਰੱਖ ਕੇ ਬੰਦੂਕ ਭਾਰਤ ਨੂੰ ਛਿੱਲਣਾ ਕਿੱਦਾਂ। ਸਭ ਤੋਂ ਪਹਿਲਾਂ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨੇ ਇੱਥੇ ਯੂਨਾਈਟਿਡ ਨੇਸ਼ਨਸ ਦੇ ਵਿੱਚ ਕਿਹਾ ਸੀ ਕਿ ਜਿੰਨੇ ਵੀ ਸਾਡੇ ਅੱਤਵਾਦੀ ਕਾਰੇ ਹੁੰਦੇ ਆ ਦੇਸ਼ ਦੇ ਵਿੱਚ ਪਾਕਿਸਤਾਨ ਚੋਂ ਭਾਰਤ ਕਰਾਉਂਦਾ। ਇਹ ਵੀ ਕਿਹਾ ਸੀ ਕਿ 7 ਲੱਖ ਫੌਜੀ ਜਿਹੜਾ ਭਾਰਤ ਦਾ ਉਹ ਜੰਮੂ ਕਸ਼ਮੀਰ ਦੇ ਵਿੱਚ ਲੋਕਾਂ ਤੇ ਜ਼ੁਲਮ ਢਾ ਰਿਹਾ, ਪੈਲਟ ਗੰਨਾਂ ਦੇ ਰਾਹੀਂ ਬੱਚੇ ਅੰਨੇ ਕੀਤੇ ਜਾ ਰਹੇ। ਦੂਜੇ ਪਾਸੇ ਭਾਰਤ ਦੀ ਜਿਹੜੀ ਇੱਕ ਨੌਜਵਾਨ ਅਧਿਕਾਰੀ ਯੂਨਾਈਟਿਡ ਨੇਸ਼ਨਸ ਦੇ ਵਿੱਚ ਸੀ ਉਹਨੇ ਬੜਾ ਚੰਗਾ ਤਕੜਾ ਜਵਾਬ ਦਿੱਤਾ ਤੇ ਜਵਾਬ ਦੇ ਕੇ ਕਹਿਤਾ ਸੀ ਕਿ ਭਾਈ ਆ ਵੇਖ ਲਓ, ਜਿਸ ਦੇਸ਼ ਦੇ ਵਿੱਚੋਂ ਬਹੁਤ ਵੱਡੇ ਵੱਡੇ ਦਹਿਸ਼ਤਗਰਦ ਮਾਰੇ ਗਏ ਨੇ, ਲੱਭੇ ਨੇ, ਲਾਸ਼ਾਂ ਮਿਲੀਆਂ ਨੇ, ਉਹੀ ਦੇਸ਼ ਅੱਜ ਜਿਹੜੇ ਸ਼ਾਂਤੀ ਦੁਹਾਈ ਦੇਈ ਜਾਂਦਾ। ਤੀਸਰੇ ਪਾਸੇ ਉਹਦੇ ਤੋਂ ਬਾਅਦ ਭਾਰਤ ਦੀ ਵਿਦੇਸ਼ ਮੰਤਰੀ ਹੈ ਸੁਸ਼ਮਾ ਸਵਰਾਜ, ਉਹਨਾਂ ਨੇ ਵੀ ਵਧੀਆ ਭਾਸ਼ਣ ਦਿੱਤਾ ਜਿਹਦੇ ਨਾਲ ਕਿ ਪਾਕਿਸਤਾਨ ਤਕਰੀਬਨ ਚਾਰੋਂ ਖਾਤੇ ਚਿੱਤ ਹੋਇਆ। ਹੁਣ ਹੋਇਆ ਕੀ ਉਹਦੇ ਤੋਂ ਬਾਅਦ, ਜਿਵੇਂ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਦਾ ਜਵਾਬ ਭਾਰਤ ਦੇ ਇੱਕ ਅਧਿਕਾਰੀ ਨੇ ਦਿੱਤਾ ਸੀ, ਇਸੇ ਤਰੀਕੇ ਭਾਰਤ ਦੀ ਵਿਦੇਸ਼ ਮੰਤਰੀ ਦਾ ਜਵਾਬ ਜਿਹੜਾ ਹੈ ਉਹ ਮਲੀਹਾ ਲੋਧੀ ਪਾਕਿਸਤਾਨ ਦੀ ਜਿਹੜੀ ਹੈ ਯੂਨਾਈਟਿਡ ਨੇਸ਼ਨਸ ਦੇ ਵਿੱਚ ਪੱਕੀ ਪ੍ਰਤੀਨਿਧ ਉਹਨੇ ਦਿੱਤਾ। ਮਲੀਹਾ ਮੋਦੀ ਨੇ ਅਚਾਨਕ ਇੱਕ ਤਸਵੀਰ ਜਿਹੜੀ ਆਪਣੇ ਹੱਥ ਦੇ ਵਿੱਚ ਫੜ ਕੇ ਲੋਕਾਂ ਨੂੰ ਦਿਖਾਈ ਕਿ ਆਹ ਵੇਖੋ ਜੀ, ਲੜਕੀ ਕਸ਼ਮੀਰੀ ਲੜਕੀ ਹੈ, ਇਹਦੇ ਚਿਹਰੇ ਦੇ ਉੱਤੇ ਦੇਖੋ ਜ਼ਖਮਾਂ ਦੇ ਨਿਸ਼ਾਨ ਕਿੰਨੇ ਆ ਤੇ ਭਾਰਤੀ ਫੌਜੀਆਂ ਨੇ ਕੀਤੇ ਹੋਏ ਨੇ। ਚਲੋ ਬੀਬੀ ਨੇ ਆਪਣੀ ਗੱਲ ਕਹੀ, ਇਹ ਵੀ ਕਹਿ ਦਿੱਤਾ ਕਿ ਭਾਰਤ ਲੋਕਤੰਤਰੀ ਜਿਹੜਾ ਆਪਣਾ ਚਿਹਰਾ ਦੁਨੀਆ ਦੇ ਸਾਹਮਣੇ ਪੇਸ਼ ਕਰਦਾ, ਅਸਲ ਦੇ ਵਿੱਚ ਉਹਦਾ ਇਹ ਚਿਹਰਾ ਨਹੀਂ,
इदों किते ज्यादा जिहड़ा समाजिक तौर के उत्ते बदसूरत चेहरा। चलो उस बीबी ने अपनी गल कहनी सी कहती, ਉਹਦੇ ਤੋਂ ਬਾਅਦ ਭਾਰਤੀ ਅਧਿਕਾਰੀਆਂ ਨੇ थोड़े घंटिਆਂ ਦੇ ਵਿੱਚ ਹੀ ਸੱਚ ਸਾਹਮਣੇ ਲਿਆਂਦਾ। ਭਾਰਤ ਨੇ ਕਿਵੇਂ? ਉਹ ਕਹਿੰਦੇ ਜੀ ਦੇਖੋ ਜਿਹੜੀ ਕੁੜੀ ਨੂੰ ਕਸ਼ਮੀਰੀ ਦੱਸ ਕੇ ਪਾਕਿਸਤਾਨ ਭਾਰਤ ਨੂੰ ਬਦਨਾਮ ਕਰਨਾ ਚਾਹੁੰਦਾ, ਅਸਲ ਦੇ ਵਿੱਚ ਕੁੜੀ ਫਲਸਤੀਨ ਦੀ ਹੈ। ਇਹਦੇ ਨਾਲ ਨਾਲ ਉਹਨਾਂ ਨੇ ਵੀ ਕਹਿ ਦਿੱਤਾ ਕਿ ਜਦੋਂ ਇਜ਼ਰਾਈਲੀ ਹਮਲੇ ਜਿਹੜੇ ਹੋਏ ਸੀ ਫਲਸਤੀਨ ਦੇ ਉੱਤੇ ਤਾਂ ਉਦੋਂ ਬੰਬ ਦੇ ਵਿੱਚੋਂ ਨਿਕਲ ਕੇ ਕੁਝ ਸ਼ਰੇ ਜਿਹੜੇ ਆ ਇਹਦੀ ਫੇਸ ਦੇ ਉੱਤੇ, ਇਹਦੇ ਮੂੰਹ ਦੇ ਉੱਤੇ ਲੱਗ ਗਿਆ ਸੀ ਤੇ ਉਸ ਘਟਨਾ ਨੂੰ ਆਪਣੇ ਕੈਮਰੇ ਦੇ ਵਿੱਚ 2014 ਦੇ ਵਿੱਚ ਕੈਦ ਕੀਤਾ ਸੀ ਫੋਟੋ ਜਰਨਲਿਸਟ ਹੈਬੀ ਲੈਵਨ ਨੇ ਜੀ। ਹੁਣ ਭਾਰਤ ਨੇ ਦੱਸਤਾ ਕਿ ਫੋਟੋ ਕਿੱਥੇ ਦੀ ਆ, ਕਦੋਂ ਖਿੱਚੀ ਗਈ ਆ, ਕਾਹਤੋਂ ਖਿੱਚੀ ਗਈ ਸੀ, ਕਿੰਨੇ ਖਿੱਚੀ ਸੀ, ਸਾਰਾ ਕੁਝ ਦੱਸਤਾ। ਇਹਦਾ ਮਤਲਬ ਹੈ ਕਿ ਪਾਕਿਸਤਾਨ ਸੁਖਨੈਬ ਜੀ ਇਸ ਵੇਲੇ ਬਹੁਤ ਜ਼ਿਆਦਾ ਸ਼ਿੱਠਾ ਜਿਹਾ ਪਿਆ ਹੋਣਾ। ਵੈਸੇ ਵੀ ਐਤਕੀ ਪਹਿਲੀ ਵਾਰ ਹੈ ਕਿ ਇੰਨੀ ਸ਼ਿੱਦਤ ਦੇ ਨਾਲ ਜਿਹੜੀ ਭਾਰਤ ਦੀ ਵਿਦੇਸ਼ ਨੀਤੀ ਦਾ ਕੰਮਕਾਰ ਜਿਹੜਾ ਪਿਛਲੇ 10-12 ਸਾਲਾਂ ਦੇ ਵਿੱਚ ਚਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਬਾਕੀ ਇਹਦੇ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ ਕਿ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਸ਼ਬਦੀ ਜੰਗ ਦੇ ਕਰਕੇ ਕਿੰਨੀਆਂ ਕੁ ਤੋਪਾਂ ਤੇ ਕਿੰਨੀਆਂ ਕੁ ਬੰਦੂਕਾਂ ਦੇ ਮੂੰਹ ਜਿਹੜੇ ਹੈ ਉਹ ਜੰਮੂ ਕਸ਼ਮੀਰ ਵਾਲੀ ਭਾਰਤ ਪਾਕਿਸਤਾਨ ਦੀ ਸਰਹੱਦ ਦੇ ਉੱਤੇ ਇੱਕ ਦੂਜੇ ਦੇ ਖਿਲਾਫ ਖੁੱਲਣਗੇ। ਪਰ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਹਾਲ ਦੀ ਘੜੀ ਭਾਰਤ ਦਾ ਹੱਥ ਜਿਹੜਾ ਕਾਫੀ ਹੱਦ ਤੱਕ ਉੱਪਰ ਚਲਾ ਗਿਆ ਜੀ। ਔਰ ਉਦੋਂ ਅਗਲੀ ਗੱਲ ਉਹ ਵੀ ਕਰੀਏ WhatsApp ਕਿੱਧਰ ਗਈ ਗੱਲ ਕਰਨ ਵਾਲੀ ਥਾਂ। ਸੋ ਕੁਝ ਹੋਰ ਜਿਹੜੀਆਂ ਇਹ ਮਸਲੇ ਨੇ ਜੇ ਪਾਕਿਸਤਾਨ ਦੇ ਨਾਲ ਜੁੜੇ ਆ ਜਾਂ ਹੋਰ ਹੈ, ਭਾਰਤ ਬੜਾ ਖੁਸ਼ ਹੋ ਜਾਂਦਾ ਹੈ ਪਰ ਸਾਡੇ ਮੁਲਕ ਦੇ ਵਿੱਚ ਜੋ ਕੁਝ ਹੋ ਰਿਹਾ ਉਧਰ ਸਾਡੇ ਜਿਹੜੇ ਮੀਡੀਆ ਵਾਲੇ ਉਹ ਵੀ ਨਹੀਂ ਧਿਆਨ ਦਿੰਦੇ ਤੇ ਬਾਕੀ ਲੋਕ ਵੀ ਨਹੀਂ ਧਿਆਨ ਦਿੰਦੇ। ਬਿਹਾਰ ਦੇ ਸੂਬੇ ਦੇ ਬੇਗੂਸਰਾਏ ਦੇ ਵਿੱਚ ਲੋਕਾਂ ਨੇ ਜਿਹੜਾ ਕੁਝ ਕੀਤਾ ਜੀ, ਇਧਰ ਮੀਡੀਆ ਨੇ ਜ਼ਰੂਰ ਧਿਆਨ ਦਿੱਤਾ। ਸੁਖਨੈਬ ਜੀ ਬਹੁਤ खूबसूरत जी खबर है कि सब तो खूबसूरत गल यह है कि हफ्ते के पहले दिन ही आ गई है। अज शुरुआत चंगी है तो उम्मीद करते हैं कि आने वाले 5 दिनों के 2-4 होर इदां दीयां खबरां आउण तां फिर जिहड़ियां भैड़ियां खबरां आपां नूं नित दिहाड़े साਂਝੀਆਂ करनियां पैंदियां उहनां दे विच माड़ा जिहा ठंडी हवा दा बुल्ला भी आवे। हुण भारत दे विच आपां नित दिहाड़े साਂਝਾ की करदे हां जी फलानी जगह दे उत्ते आह दो भाईचारे आपस दे विच फसदा है, मंदिर बनना है या मस्जिद बननी है, की बनना है तो की नहीं बनना, उस मुद्दे के उत्ते असीं किन्ना आपस में फस चुके हैं आपां सारिआं नूं पता। हिंदू भाईचारे वाला कहंदा कि भाई साडे तो वधिया कोई नहीं, तो मुसलमान वाला कहंदा कि भाई साडे तो चंगा कोई नहीं, तो सिख कहंदा साडे नेड़े नहीं ना आ जाओ किते। हालात इदां दे भी बन गए कि कई जगह के उत्ते 2-2 धार्मिक स्थान जिहड़े इकट्ठे हुंदे नेड़े हुंदे आ ते एक दूजे नूं 5-5 स्पीकर कढ के लांदे कि तुहानूं गल नहीं सुणदे नहीं ते साडी तुसीं सानूं ना सुणदे। चलो वो तो ਵੱਖ-ਵੱਖ ਧਰਮਾਂ ਦੀ ਗੱਲ है। ਆਪਾਂ ਪੰਜਾਬ ਦੇ ਵਿੱਚ ਕਿੰਨੀ ਵਾਰ ਵੇਖਿਆ ਇੱਕ ਪਿੰਡ ਵਿੱਚ 5-5 ਗੁਰੂ ਘਰ ਨੇ, ਸਵੇਰ ਨੂੰ ਤੇ ਸ਼ਾਮ ਨੂੰ ਉਹਨਾਂ 5-5 ਗੁਰੂ ਘਰਾਂ ਦੇ 3-3 4-4 ਸਪੀਕਰ ਫਿਰ ਚੱਲਦੇ ਆ। ਐਉਂ ਲੱਗਦਾ ਜਿਵੇਂ ਬੈਲ ਗੱਡੀਆਂ ਦੀ ਦੌੜ ਜਿਹੜੀ ਹੁੰਦੀ ਹੋਵੇ ਕੋਈ ਭਾਈ ਕਿਸੇ ਨੂੰ ਸੁਣਦਾ ਹੀ ਨਹੀਂ, ਕੋਈ ਦੇਖਦਾ ਹੀ ਨਹੀਂ। ਹੈਰਾਨੀ ਦੀ ਗੱਲ ਹੈ ਕਿ ਏਡੀ ਵੱਡੀ ਜਿਹੜੀ ਹੈ ਉਹ ਮਾਨਸਿਕ ਤੌਰ ਦੇ ਉੱਤੇ ਸ਼ੋਸ਼ਣ ਵਾਲੀ ਪ੍ਰਦੂਸ਼ਣ ਵਾਲੀ ਗੱਲ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਕਹਿ ਚੁੱਕੇ ਹੈ, ਡਿਪਟੀ ਕਮਿਸ਼ਨਰ ਪੰਜਾਬ ਦੀ ਸਰਕਾਰ ਵੀ ਕਹਿ ਚੁੱਕੀ ਹੈ, ਪਰ ਨਹੀਂ ਅਸੀਂ ਤਾਂ ਆਪਣੇ ਗੁਰੂ ਘਰ ਦੇ ਵਿੱਚ ਲੱਗੇ ਹੋਏ ਸਪੀਕਰ ਦਾ ਕੰਮ ਵੱਧ ਰੱਖਣਾ ਕਿ ਭਾਈ ਅਸੀਂ ਗੁਰੂਗ੍ਰਾਮ ਤੋਂ ਲੈ ਕੇ ਆਏ ਹਾਂ। ਦੂਜਾ ਕਹਿੰਦਾ ਲੁਧਿਆਣੇ ਆਪ ਬਣਾਇਆ ਤੁਹਾਡੇ ਸਪੀਕਰ ਦੇ ਨਾਲ ਦੁੱਗਣੀ ਆਵਾਜ਼ ਹੋਏਗੀ। ਹੁਣ ਇੱਥੇ ਤਾਂ ਅਸੀਂ ਇਸ ਤਰੀਕੇ ਦੇ ਕੰਮਾਂ ਕਾਰਾਂ ਦੇ ਵਿੱਚ ਉਲਝੇ ਹੋਏ ਹਾਂ। ਲੱਗਦਾ ਹੁੰਦਾ ਕਿ ਵੋਟਾਂ ਦਾ ਧਰੁਵੀਕਰਨ ਕਰਨ ਦੇ ਲਈ ਲੋਕਾਂ ਨੂੰ ਆਪਸ ਦੇ ਵਿੱਚ ਬੁਰੀ ਤਰ੍ਹਾਂ ਲੜਾਇਆ ਜਾ ਰਿਹਾ, ਦੂਰ ਕੀਤਾ ਜਾ ਰਿਹਾ ਹੈ। ਪਰ ਉਹ ਬਿਹਾਰ ਜਿਹੜਾ ਸਿਆਸੀ ਪਾਰਟੀ ਦੇ ਲਈ ਪਿਛਲੇ ਦਿਨਾਂ ਦੇ ਵਿੱਚ ਬਹੁਤ ਚਰਚਿਤ ਪਿਆ ਸੀ, ਉਸ ਬਿਹਾਰ ਦੇ ਬੇਗੂਸਰਾਏ ਦੇ ਵਿੱਚ ਆਮ ਲੋਕਾਂ ਨੇ ਜਿਸ ਤਰੀਕੇ ਦੀ ਉਦਾਹਰਨ ਸਿਰਜੀ ਹੈ, जिस तरीके का आदर्श सिरजिया सुखनैब जी उन्होंने वेख के तो लगता कि सारे भारत नूं भाई इधरले पासे माड़ा मोटा सिख लेना चाहिए। हुण इस बेगूसराय दे विच इस वेले मुहर्रम ते दुर्गा पूजा का काम जिहड़ा वो इकट्ठा ही चलदा तकरीबन। हुण दुर्गा मंदिर कमेटी बनी हुई है, उस कमेटी के 24 मैंबर ने ते 24 दे विचों 17 मुसलमान भरा जी। ये वैसे गल अपने आप दे विच बड़ी अजीबो-गरीब है कि हिंदू भाईचारे का मंदिर प्रबंधकी कमेटी के 24 बंदियां दे विचों 17 मुसलमान भाई। इहदे तो इलावा इत्थे इदां दे भी हालात ने कि जिथे दुर्गा मंदिर है उहदे तो बिल्कुल 5 मीटर की दूरी के उत्ते एक मजार है, 50 मीटर की दूरी के उत्ते एक मस्जिद है। मस्जिद विच 5 वेलियां की नमाज पढ़ी जाती है, पर जदों भी ये नमाज का समा हुंदा अपने आप मंदिर के जिहड़े प्रबंधक ने अपना लाउड स्पीकर बंद कर दिंदे आ कि भाई तुहाडे धर्म दे विच तुहाडा अरदास करन दा तुहाडा नमाज पढ़न दा समा आ गया ते आ लओ साडे वल्लों असीं स्पीकर कीता बंद ते तुसीं शांतिपूर्वक तरीके दे नाल अपणियां धार्मिक रस्मां पूरीआं कर लो। इहदे तो इलावा इहदे नेड़े करबला मैदान है, मुस्लिम भाईचारे के लोग जदों मुहर्रम का जुलूस कढदे आ तां इधरले पासों इस करके नहीं कढदे तां जो दुर्गा पूजा दे विच हिंदू भाईचारे के लोकां नूं कोई परेशानी ना होवे।
नहीं तो आम तौर के उत्ते कई लीडर के चक्के चकाए आप आम ही देखते हैं कि जलूस जो उधर भी कढ़ते हैं जिधरले पासे कोई खतरा हो जाए लोग बहुत ज्यादा उस चीज को पसंद ना करते हैं। वो तो बाद हैरानी की गल यह भी है कि जदों 7 दिन लगातार काम चलना होंगे मंदिर के उत्थे फिर कौन काम चलाउंदा? सारा काम चलाउंदे ने मुस्लिम भाईचारे के लोग। सवेर नूं 2 घंटे आके मंदिर की सफाई करनी है ते जिस दिन फिर जिहड़ा नरातिਆਂ तो बाद आखिरी दिन लड़कियां नूं कंजकां नूं जिहड़ा भोजन कराया जाता है उत्थे फिर पानी वरताउणा है जां कोई होर चीज वरताउणी है सारा मुस्लिम भाईचारे के लोग करते हैं। हुण सुखनैब जी सवाल यह पैदा होंदा है कि जे मुकाबलतन कमजोर मन्ने जाते बिहार के बेगूसराय के साधारण लोग बिना किसी ग्रांट के बिना किसी बहुत वड्डी पढ़ाई के आपस में इन्ने प्यार के रह सकते हैं, आपस में रल मिल के काम कर सकते, तो बाकी भारत वाले क्यों नहीं कर सकते? असीं क्यों एक दूजे के गाते लाउण नूं पहले तैयार रहिंदे हैं? असीं क्यों इसे गल उत्ते तैयार रहिंदे हैं कि भाई असीं मंदिर इत्थे नहीं उत्थे बनाउणा है कि साडी मस्जिद जिहड़ी जिथे हैगी उत्थे रहेगी? तो किते ना किते सानू ये गल सोचनी विचारनी जरूर पेगी कि सियासतदानां दा काम हैगा लड़ाउणा ते भड़काउणा, क्योंकि जिन्हां दा लड़ाई ते पढ़ाई दे नाल कामकार चलदा है वोटां 4 मिलदियां उन्हां नूं कुछ होर करन दी लोड़ की है? सो देखते हैं कि बेगूसराय का यह सिरजिया गया आदर्श जिहदे दूजे के धर्म नूं माड़ा जां गलत कहण दी थां इहदियां चंगीआं चीज़ां अपनाउण दी कोशिश की जाती है। उहदी उदाहरण नूं भारत दे विच किन्ने क लोग जिहड़े है आपस दे विच साझा करदे आ। जी हनीप्रीत जे हनी की गल करते हैं फिर लोग कन्फ्यूज हो जाते कहते पतंजलि वाला हनी चाहिए कि सरसे वाला। ते पुलिस के वालों भाल शुरू की गई है जी हनी की, ते दूजी थ्योरी किहड़ी है जिहड़ी उत्ते काम हो रहा? सुखनैब जी पहला तो पुलिस के उत्ते बहुत सारे सवाल खड़ते हैं कि तुसीं पहलां नूं हैलीकॉप्टर दे विच साथ दे नाल भेज दिंदे हो गुरमीत राम रहीम दे कि कोई गल नहीं भाई उत्थे ते चले जा। बाद में 3-4 घंटे जो गुरमीत राम रहीम के नाल उस जेल के बाहर जो गेस्ट हाउस बनया उत्थे रुकती है तो चाह पानी भी सरकारी खाते चो पींदी है। उहदे तो बाद जिहड़े लोग उहनूं लैण आउंदे आ वो भी बकायदा रजिस्टर दे विच अपनी एंट्री पा के उहनूं लेके जांदे आ। फिर पुलिस ये भी बनती है कि सानूं पता है कि उसी रात मेरा सिरसा आई है कहते असं बाहरले गेट को उड़ीक जो आऊगी तो पढ़ांगे वो पिछले गेट चलेगी। कहने का भाव है कि पुलिस की जी कहानी अज तक दी है उसके उत्ते भी बहुत बड़े सवाल खड़े होंगे। हुण अज बीबी हनीप्रीत ने जमानत की अर्जी दायर करती कि भाई अगाऊ जमानत दे दिओ, उहदे उत्ते सुनवाई कल नूं होनी है। सुनवाई की हुंदी है, किहो जी हुंदी है, अगाऊ जमानत मिलती है नहीं मिलती, ये गल वखरी है। पर इन्ना पता लग गया कि हनीप्रीत है किते ना किते भारत दे विच ही, नहीं तो कई जिहड़े पुलिस के अधिकारी हरियाणे के नेपाल जाए 2-2 4-4 दिन उत्थे घुमा एक दो जगह के छापे भी मारे होणगे, पर किसी भी तरह की कोई सफलता हनीप्रीत के रूप में उन्हां नूं नहीं जिहड़ी वो मिली जी। हुण हनीप्रीत के बारे अज तक की करते सी, कदे पंजाब दे विच छापा मारना, कदे नेपाल दे विच टीमां भेज दिओ, कदे झारखंड च भेज दिओ, कदे सिरसे के आस पास भेज दिओ। पर हुण पहली बार है कि हनीप्रीत के जिहड़े मापे ने, माता आशा तनेजा ते पिता रामानंद तनेजा, उन्होंने भी हरियाणे की पुलिस ने 12 घंटे हिरासत में रखा तो 12 घंटे उनसे पुछगिछ की, क्योंकि किसी ने कान दे विच हरियाणा पुलिस से फूक मारती थी कि भाई हो सकता हनीप्रीत अपने पुराने परिवार के कोल होवे, उन्होंने किसी ने कोली हुई। इहदे नाल नाल हनीप्रीत दा जिहड़ा भरा उस हनीप्रीत के भरा नूं तां कई दिन जिहड़ी हरियाणे की पुलिस ने अपनी हिरासत में रखा तो जदों उहदे कोल कोई सुराग नहीं लभा, ये क्लीयर हो गई कि भाई हनीप्रीत उन्हां दे संपर्क दे विच नहीं, तां उसे वेले कई दिनों के बाद उन्हें जिहड़ा छड्डिया गया। इहदे तो इलावा हुण हरियाणा ते राजस्थान पुलिस ने बाबे की जिहड़ी असल धी है गुरमीत राम रहीम दी चरणप्रीत कौर उहदे तो भी पुछगिछ कीती है ते नाल दी नाल चरणप्रीत कौर जदों पड़ताल दे विच शामिल हुई है तां उहदे तो बाद हुण विपासना इंसा ने भी थोड़े दिनों तक अपनी पड़ताल दे विच शामिल होना। एक बार वो सिर से शामिल हो गया सी, पर ऐतक उन्हां नूं पंचकूले सद्दिया गया ते हो सकदा है आउण वाले दिनां दे विच कोई इदां दी भी जिहड़ी वो कामकार करन दी जिहड़ी कोशिश कीती जावे कि जिहदे नाल जे किसी व्यक्ति ने पहचानना होवे कि असीं विपासना इंसा नूं कित्थे वेखिया सी, असीं हनीप्रीत नूं कित्थे वेखिया सी, तां पुलिस उहदा भी आउण वाले दिनां दे विच जिहड़ा वो प्रबंध करन दी कोशिश कर रही है। सो देखते हैं हनीप्रीत दा पुराना परिवार पुलिस की हिरासत च रहा, इत्थे तक कि गुरमीत राम रहीम दी धी नूं भी जिहड़ा वो कई घंटे पुछगिछ करन तो बाद छड्डिया गया। गुरुसर मोड़िया जिहड़ा पिंड है गुरमीत राम रहीम दा, उस पिंड दे विच जाके भी छापेमारी जदों कीती है तां हनीप्रीत दा भरा जिहड़ा उस वेले पुलिस की हिरासत दे विच उहनां दे नाल सी। हुण नवां जिहड़ा ये सारा मसला सामने आया कि उहने अगाऊ जमानत की अर्जी दायर कर दित्ती है। उधर दूसरे पासे
ਸੁਖਨੈਬ ਜੀ ਬੜੀ ਹੈਰਾਨੀ ਦੀ ਗੱਲ ਹੈ ਕਿ ਵੱਖ-ਵੱਖ ਥਾਵਾਂ ਤੋਂ ਲੋਕ ਉੱਭਰ ਕੇ ਸਾਹਮਣੇ ਆਉਣ ਲੱਗੇ ਆ, ਜਿਹੜੇ ਕਹਿੰਦੇ ਆ ਜੀ ਦੇਖੋ ਸਾਡੇ ਪਰਿਵਾਰ ਦਾ ਇੱਕ ਜੀਅ ਡੇਰੇ 'ਚ ਗਿਆ ਸੀ, ਜਾਂ ਤਾਂ ਆਸਥਾ ਦੇ ਕਰਕੇ ਸੀ, ਪਰ ਉੱਥੋਂ ਅਜੇ ਤੱਕ ਵਾਪਸ ਹੀ ਨਹੀਂ ਪਰਤਿਆ, ਨਾ ਡੇਰੇ ਵਾਲੇ ਦੱਸਦੇ ਆ ਕਿ ਉਹ ਕਿਵੇਂ ਮਰਿਆ ਤੇ ਉਹਦੀ ਲਾਸ਼ ਹੀ ਦੇ ਦੇਣ। ਇਹਦਾ ਮਤਲਬ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਭਾਵੇਂ ਹਨੀਪ੍ਰੀਤ ਇੰਸ ਹੈ, ਭਾਵੇਂ ਡਾਕਟਰ PR ਨੈਣ ਹੈ ਤੇ ਭਾਵੇਂ ਹਨੀਪ੍ਰੀਤ ਹੈ, ਇਹ ਸਾਰੇ ਦੇ ਸਾਰੇ ਜਿਹੜੇ ਹੈ ਵਿਪਾਸਨਾ ਇੰਸਾ ਸਮੇਤ ਕਸੂਤੇ ਫਸਣ ਵਾਲੇ ਹੈ। ਇਹ ਵੇਖਦੇ ਆ ਕਿ ਕੱਲ ਨੂੰ ਹੁਣ ਹਨੀਪ੍ਰੀਤ ਨੂੰ ਜਿਹੜੀ ਹੈ ਅਗਾਊਂ ਜ਼ਮਾਨਤ ਮਿਲਦੀ ਹੈ ਜਾਂ ਨਹੀਂ ਜੀ। ਤੇ ਖੱਟਾ ਸਿੰਘ ਦੀ ਪਟੀਸ਼ਨ ਰੱਦ ਹੋ ਗਈ ਜੀ। ਸੁਖਨੈਬ ਜੀ ਖੱਟਾ ਸਿੰਘ ਦੀ ਪਟੀਸ਼ਨ ਤਾਂ ਜਿਹੜੀ ਹੈ ਉਹ ਰੱਦ ਹੋਣ ਦੀ ਬਹੁਤੀ ਸੰਭਾਵਨਾ ਪਹਿਲਾਂ ਹੀ ਸੀ, ਕਿਉਂਕਿ ਜਿਸ ਤਰੀਕੇ ਪਹਿਲਾਂ ਉਹਨੇ ਇੱਕ ਵਾਰੀ ਜਿਹੜਾ ਉਹ ਬਿਆਨ ਦਿੱਤਾ ਸੀ ਡੇਰਾ ਮੁਖੀ ਦੇ ਖਿਲਾਫ, ਥੋੜੇ ਦਿਨਾਂ ਦੇ ਬਾਅਦ ਉਹਨੇ ਆਪਣਾ ਬਿਆਨ ਜਿਹੜਾ ਬਦਲ ਲਿਆ। ਹੁਣ ਉਹ ਆਖਦਾ ਹੈ ਜਦੋਂ ਗੁਰਮੀਤ ਰਾਮ ਰਹੀਮ ਜੇਲ੍ਹ ਦੇ ਵਿੱਚ ਚਲਾ ਗਿਆ, ਉਹ ਕਹਿੰਦਾ ਜੀ ਦੇਖੋ ਗੱਲ ਏਦਾਂ ਕਿ ਉਹਨਾਂ ਨੇ ਮੇਰੇ ਮੁੰਡੇ ਨੂੰ ਕਤਲ ਕਰਨ ਦੀ ਧਮਕੀ ਦੇ ਦਿੱਤੀ ਸੀ ਕਿ ਜੇ ਤੂੰ ਆਪਣਾ ਬਿਆਨ ਨਾ ਬਦਲੇ ਤਾਂ ਅਸੀਂ ਤੇਰਾ ਪੁੱਤ ਨਹੀਂ ਛੱਡਣਾ। ਤੇ ਕਹਿੰਦੇ ਮੈਂ ਫਿਰ ਉਸ ਵੇਲੇ ਆਪਣੇ ਪੁੱਤ ਨੂੰ ਬਚਾਉਣ ਦੇ ਲਈ ਉਦੋਂ ਆਪਣੀ ਗਵਾਹੀ ਦੇ ਵਿੱਚ ਤਬਦੀਲੀ ਕੀਤੀ ਤੇ ਹੁਣ ਮੈਂ ਫਿਰ ਗਵਾਹੀ ਦੇਣੀ ਚਾਹੁੰਦਾ। ਪਰ ਇਸ ਮੁੱਦੇ ਦੇ ਉੱਤੇ ਅੱਜ CBI ਦੀ ਵਿਸ਼ੇਸ਼ ਅਦਾਲਤ ਨੇ, ਜਿਹੜੇ ਜੱਜ ਉਹੀ ਜਗਦੀਪ ਸਿੰਘ ਨੇ, ਉਹਨਾਂ ਨੇ ਖੱਟਾ ਸਿੰਘ ਦੀ ਗਵਾਹੀ ਜਿਹੜੀ ਹੈ ਲੈਣ ਤੋਂ ਨਾ ਕਰਤੀ। ਕਹਿੰਦੇ ਨਹੀਂ ਤੁਸੀਂ ਪਹਿਲਾਂ 2 ਵਾਰੀ ਇਦਾਂ ਦਾ ਕੰਮ ਕਰ ਚੁੱਕੇ ਹੋ, ਤੁਹਾਨੂੰ ਦੁਬਾਰਾ ਹੁਣ ਅਸੀਂ ਗਵਾਹੀ ਲਈ ਸੱਦ ਨਹੀਂ ਸਕਦੇ। ਹਾਲਾਂਕਿ ਖੱਟਾ ਸਿੰਘ ਦੇ ਵਕੀਲ ਨੇ ਕਿਹਾ ਕਿ ਅਸੀਂ ਹਾਈ ਕੋਰਟ ਦੇ ਵਿੱਚ ਵੀ ਜਿਹੜੀ ਉਹ ਪਟੀਸ਼ਨ ਪਾਵਾਂਗੇ, ਪਰ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਉਣ ਤੋਂ ਬਾਅਦ ਵੀ ਖੱਟਾ ਸਿੰਘ ਨੂੰ ਕਾਨੂੰਨ ਦਾ ਸਵਾਦ ਮਿੱਠਾ ਲੱਗਦਾ ਕਿ ਨਹੀਂ ਲੱਗਦਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਤੇ ਦੂਸਰੇ ਪਾਸੇ ਜੇ ਆਪਾਂ ਗੱਲ ਕਰ ਲਈਏ 4 ਸਾਲ ਪਹਿਲਾਂ ਡੇਰੇ ਦੇ ਵਿੱਚੋਂ ਗਾਇਬ ਹੋਏ ਸਤਪਾਲ ਦੀ, ਦੇਖੋ ਗੁਰਪਾਲ ਜਿਹੜਾ ਉਹ ਇੱਧਰ ਉੱਧਰ ਹੋ ਗਿਆ ਕਿ ਨਹੀਂ ਹੋ ਗਿਆ, ਆਉਣ ਵਾਲਾ ਸਮਾਂ ਦੱਸੇਗਾ। ਸਤਪਾਲ ਜਿਹੜਾ ਉਹ ਜ਼ਰੂਰ ਗੁੰਮ ਹੋਇਆ ਤੇ ਉਹਦਾ ਪਰਿਵਾਰ ਕਹਿੰਦਾ, ਉਹ ਕਹਿੰਦੇ 15 ਮਈ 2000 ਨੂੰ ਡੇਰੇ ਗਿਆ। ਡੇਰੇ ਇਸ ਕਰਕੇ ਗਿਆ ਸੀ ਕਿਉਂਕਿ ਸ਼ਰਾਬ ਪੀਣ ਦੀ ਲੱਤ ਸੀ ਤੇ ਸਾਡਾ ਇੱਕ ਰਿਸ਼ਤੇਦਾਰ ਕਹਿੰਦਾ ਕਿ ਭਾਈ ਡੇਰੇ ਦੇ ਵਿੱਚੋਂ ਸ਼ਰਾਬ ਆਪੇ ਹੀ ਮਹਾਰਾਜ ਨੂੰ ਛੁਡਾ ਦੇਣਗੇ, ਤੂੰ ਆ ਜਾ। ਫਿਰ ਉਹ ਕਹਿੰਦੇ ਸਾਨੂੰ ਇੰਨਾ ਕੁ ਪਤਾ ਲੱਗਿਆ ਸੀ ਕਿ ਉਹਨੂੰ ਡੇਰੇ ਦੇ ਅੰਦਰ ਇੱਕ ਮੋਟਰ ਦੇ ਨੇੜੇ ਸਬਜ਼ੀਆਂ ਉਗਾਉਣ ਦਾ ਕੰਮ ਦੇ ਦਿੱਤਾ ਕਿ ਭਾਈ ਆ ਮੋਟਰ ਹੈ, ਆ ਖੇਤ ਨੇ, ਇੱਥੇ ਸਬਜ਼ੀਆਂ ਉਗਾ। ਪਰ ਹਫ਼ਤੇ ਬਾਅਦ ਕਹਿੰਦੇ ਸਾਨੂੰ ਕੋਈ ਪਤਾ ਨਹੀਂ ਕਿ ਸਾਡਾ ਪੁੱਤ ਜਿਹੜਾ ਸਤਪਾਲ ਉਹ ਕਿੱਥੇ ਗਿਆ। ਸਤਪਾਲ ਦੀ ਘਰ ਵਾਲੀ, ਸਤਪਾਲ ਦੀ ਬਜ਼ੁਰਗ ਮਾਂ, 7 ਸਾਲ ਤੋਂ ਲੈ ਕੇ 12 ਸਾਲ ਦੇ 3 ਬੱਚੇ, 2 ਗੁੱਡੀਆਂ ਤੇ 1 ਕਾਕਾ, ਇਹ ਸਾਰੇ ਦੇ ਸਾਰੇ ਜਿਹੜੇ ਆ ਸਤਪਾਲ ਦਿਹਾੜੀ ਦੱਪਾ ਕਰਦਾ ਸੀ ਤੇ ਉਹਦੀ ਆਮਦਨ ਦੇ ਉੱਤੇ ਨਿਰਭਰ ਕਰਦੇ ਸੀ। ਹੁਣ ਸਤਪਾਲ ਡੇਰੇ ਦੇ ਵਿੱਚੋਂ ਨਹੀਂ ਮੁੜਿਆ ਕਿ ਉਹਦੇ ਟੱਬਰ ਦੀਆਂ ਔਰਤਾਂ ਜਿਹੜੀਆਂ ਲੋਕਾਂ ਦੇ ਝਾੜੂ ਪੋਚਾ ਲਾ ਕੇ ਆਪਣੇ ਬੱਚਿਆਂ ਨੂੰ ਪਾਲਣ ਦੀ ਕੋਸ਼ਿਸ਼ ਕਰ ਰਹੀਆਂ। ਹੁਣ ਟੱਬਰ ਕਹਿੰਦਾ ਕਿ ਜਦੋਂ ਦੀਆਂ ਖਬਰਾਂ ਚੱਲਦੀਆਂ ਕਿ ਡੇਰੇ ਦੇ ਅੰਦਰ ਬਹੁਤ ਸਾਰੇ ਨਰਕੰਕਾਲ ਲੱਭੇ ਆ, ਬਹੁਤ ਸਾਰੀਆਂ ਹੱਡੀਆਂ ਲੱਭੀਆਂ, ਤਾਂ ਕਹਿੰਦੇ ਸਾਡਾ ਵੀ ਮਨ ਕਰਦਾ ਕਿ ਸਾਡੇ ਬੱਚੇ ਦਾ ਵੀ ਪਤਾ ਲੱਗੇ ਕਿ ਇਹਦੇ ਨਾਲ ਅਸਲ ਦੇ ਵਿੱਚ ਹੋਇਆ ਕੀ ਸੀ। ਤੇ ਹੁਣ ਉਹ ਕਹਿੰਦੇ ਕਿ ਅਸੀਂ ਸਿਰਸਾ ਦੇ ਸਦਰ ਪੁਲਿਸ ਥਾਣੇ ਤੇ ਚੌਂਕੀ ਜਿਹੜੀ ਸਾਡੇ ਪਿੰਡ ਦੀ ਕੁੱਲ ਰਹੀਆਂ, ਇਹਨਾਂ ਦੋਵਾਂ ਥਾਵਾਂ ਦੇ ਉੱਤੇ ਕਈ ਮਹੀਨੇ ਪਹਿਲਾਂ, ਕਈ ਸਾਲ ਪਹਿਲਾਂ ਜਿਹੜੀਆਂ ਉਹ ਅਰਜ਼ੀਆਂ ਦਿੱਤੀਆਂ ਸੀ, ਪਰ ਅੱਜ ਤੱਕ ਉਹਨਾਂ ਨੇ ਕਦੇ ਸਾਨੂੰ ਬੁਲਾ ਕੇ ਵੀ ਦੁਬਾਰਾ ਹੀ ਨਹੀਂ ਦੱਸਿਆ ਕਿ ਤੁਹਾਡੀਆਂ ਦਿੱਤੀਆਂ ਗਈਆਂ ਅਰਜ਼ੀਆਂ ਦੇ ਉੱਤੇ ਅਸੀਂ ਕਾਰਵਾਈ ਕਰ ਰਹੇ ਹਾਂ ਤੇ ਉਹ ਕੰਮ ਇੱਥੇ ਤੱਕ ਪਹੁੰਚਿਆ। ਸੋ ਵੇਖਦੇ ਹਾਂ ਜੀ ਕਿ ਲਗਾਤਾਰ ਵੱਖ-ਵੱਖ ਥਾਵਾਂ ਤੋਂ ਇਸ ਤਰੀਕੇ ਦੀਆਂ ਘਟਨਾਵਾਂ ਦਾ ਪਤਾ ਲੱਗ ਰਿਹਾ ਹੈ ਕਿ ਕੋਈ ਨੌਜਵਾਨ ਗਿਆ, ਕੋਈ ਬੀਬੀ ਗਈ ਪਰ ਵਾਪਸ ਨਹੀਂ ਪਰਤੀ, ਉਹ ਸਾਰੇ ਕਿੱਥੇ ਗਏ ਨੇ, ਕੀ ਕੁਝ ਇਹਨਾਂ ਦੀਆਂ ਲਾਸ਼ਾਂ ਦੇ ਨਾਲ ਹੁੰਦਾ ਰਿਹਾ, ਕੌਣ ਉਹਨਾਂ ਨੂੰ ਮਾਰਦਾ ਰਿਹਾ ਜਾਂ ਕੁਦਰਤੀ ਰੂਪ ਦੇ ਵਿੱਚ ਮਰਦੇ ਰਹੇ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਉਹ ਪਤਾ ਲੱਗੇਗਾ। ਹੁਣ ਪਰਸੋਂ ਨੂੰ ਉਹ ਰਿਪੋਰਟ ਵੀ ਜਿਹੜੀ ਆ ਸੁਖਨੈਬ ਜੀ ਅਦਾਲਤ ਦੇ ਵਿੱਚ ਜਾਣੀ ਕਿ ਹਾਈ ਕੋਰਟ ਦੇ ਵਿੱਚ ਰੱਖੀ ਜਾਣੀ ਹੈ, ਜਿਹਦੀ ਰਿਪੋਰਟ 5-4 ਦਿਨ ਤਲਾਸ਼ੀ ਲੈਣ ਤੋਂ ਬਾਅਦ ਜਿਹੜੀ ਹੈ ਉਹ ਤਿਆਰ ਕੀਤੀ ਗਈ ਹੈ ਜੀ। ਤੇ SGPC ਦੇ ਨਾਲ ਸੰਬੰਧਿਤ 2 ਸਰਗਰਮੀਆਂ ਹੋਈਆਂ ਜੀ। ਸੁਖਨੈਬ ਜੀ ਪਹਿਲੀ ਗੱਲ ਤਾਂ ਇਹ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਦੋਂ ਵੀ ਕਿਤੇ ਚੋਣਾਂ ਆਉਣਗੀਆਂ, ਇਹਨਾਂ ਚੋਣਾਂ ਦੇ ਵਿੱਚ ਬਾਦਲ ਦਲ ਨੂੰ ਟੱਕਰ ਦੇਣ ਦੇ ਲਈ ਇੱਕ ਤਾਂ ਬਾਬਾ ਸਰਬਜੋਤ ਸਿੰਘ ਬੇਦੀ, ਦੂਜੇ ਸਾਬਕਾ ਜਥੇਦਾਰ ਰਣਜੀਤ ਸਿੰਘ ਹੋਰਾਂ ਨੇ ਕਮਰ ਕੱਸਣੀ ਸ਼ੁਰੂ ਕਰਤੀ। ਹਾਲਾਂਕਿ ਸਾਬਕਾ ਜਥੇਦਾਰ ਰਣਜੀਤ ਸਿੰਘ ਹੋਰਾਂ ਦੀ ਜਿਹੜੀ ਆਪਣੀ ਜਥੇਬੰਦੀ ਹੈ ਉਹ ਐਤਕੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਵੀ ਚੋਣਾਂ ਲੜੀ ਸੀ, ਪਰ ਕੋਈ ਸਫਲਤਾ ਖਾਸ ਮਿਲ ਨਹੀਂ ਸਕੀ। ਹੁਣ ਉਹ ਕਹਿੰਦੇ ਕਿ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਪੰਜਾਬ ਵਾਲੀ ਹੈ ਉੱਥੇ ਜਾ ਕੇ ਚੋਣਾਂ ਲੜਾਂਗੇ ਤੇ ਅੱਜ ਤੋਂ ਕਹਿੰਦੇ ਅਸੀਂ ਕੰਮ ਸ਼ੁਰੂ ਕਰ ਦੇਣਾ ਤਾਂ ਜੋ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਹੱਥਾਂ ਦੇ ਵਿੱਚੋਂ ਸ਼੍ਰੋਮਣੀ ਕਮੇਟੀ ਦਾ ਪ੍ਰਬੰਧ ਲੈ ਕੇ ਜਥੇਦਾਰਾਂ ਨੂੰ ਠੀਕ ਢੰਗ ਦੇ ਨਾਲ ਕੰਮ ਕਰਨ ਜਿਹੜਾ ਉਹ ਦਿੱਤਾ ਜਾਏ। ਤੇ ਨਾਲ ਦੀ ਨਾਲ ਬਾਬਾ ਸਰਬਜੋਤ ਸਿੰਘ ਬੇਦੀ ਤੇ ਸਾਬਕਾ ਜਥੇਦਾਰ ਰਣਜੀਤ ਸਿੰਘ ਹੋਰਾਂ ਨੇ ਜੋ ਕੁਝ ਵੀ ਇੱਥੇ ਆਖਿਆ ਉਹ ਬੜਾ ਅਜੀਬੋ-ਗਰੀਬ ਰਿਹਾ। ਉਹ ਕਹਿੰਦੇ ਜੀ ਦੇਖੋ ਅਸੀਂ ਪਿੰਡ-ਪਿੰਡ ਜਾਵਾਂਗੇ, ਪਿੰਡ-ਪਿੰਡ ਜਾ ਕੇ ਸਿੱਖ ਸੰਗਤ ਨੂੰ ਜਿਹੜਾ ਲਾਮਬੰਦ ਕਰਾਂਗੇ ਕਿ ਭਾਈ ਵੇਖੋ ਇਹਨਾਂ ਨੇ ਕਿੰਨਾ ਲੁੱਟਿਆ ਤੇ ਕੁੱਟਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਹੋਣ ਦੇ ਬਾਵਜੂਦ ਵੀ। ਉਹ ਕਹਿੰਦੇ ਜਦੋਂ ਸਾਨੂੰ ਲੱਗਿਆ ਕਿ ਹਰ ਇੱਕ ਪਿੰਡ ਦੇ ਵਿੱਚੋਂ ਜਿਹੜੀ ਸਿੱਖ ਸੰਗਤ ਸਾਡੇ ਨਾਲ ਤੁਰਨ ਲੱਗ ਪਈ ਹੈ, ਉਹਦੇ ਤੋਂ ਬਾਅਦ ਅਸੀਂ ਵੱਖ-ਵੱਖ ਸਿੱਖ ਮਸਲਿਆਂ ਦੇ ਉੱਤੇ ਕਹਿੰਦੇ ਲਾਮਬੰਦੀ ਵੀ ਕਰਾਂਗੇ।
ਸੁਖਨੈਬ ਜੀ ਆਪਣੇ ਆਪ ਦੇ ਵਿੱਚ ਬੜੀ ਮਹੱਤਵਪੂਰਨ ਚੀਜ਼ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਇਹ ਨਹੀਂ ਪਤਾ ਕਿ 6 ਮਹੀਨਿਆਂ 'ਚ ਹੋ ਜਾਣੀ ਹੈ ਤੇ 5 ਸਾਲ ਬਾਅਦ ਅਜੇ ਹੋਣੀ ਹੈ। ਪਰ ਉਹਦੇ ਤੋਂ ਠੀਕ ਪਹਿਲਾਂ ਇਹ ਜਿਹੜੀਆਂ ਧਿਰਾਂ ਇਕੱਠੀਆਂ ਹੋਣ ਲੱਗੀਆਂ, ਵਿਚਾਰਾਂ ਕੀਤੀਆਂ, ਬਹੁਤ ਸਾਰੇ ਵਿਦਵਾਨ ਵੀ ਸੱਦੇ ਕਿ ਅੱਜ ਆਪਾਂ ਅਕਾਲੀ ਦਲ ਨੂੰ ਜਿਹੜਾ SCPC ਦੀ ਗੱਦੀ ਨੂੰ ਲਾਉਣਾ ਹੈ ਤੇ ਦੇਖਦੇ ਆ ਕਿ ਉਸ ਆਪਣੇ ਪੂਰੇ ਮਸਲੇ ਦੇ ਵਿੱਚੋਂ ਕਿੰਨੇ ਕੁ ਕਾਮਯਾਬ ਹੁੰਦੇ ਆ ਤੇ ਕਿੰਨੇ ਕੁ ਨਹੀਂ। ਪਰ ਦੂਜੇ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇੱਕ ਪਹਿਲ ਕਦਮੀ ਥੋੜੀ ਚੰਗੀ ਲੱਗੀ। ਪਿਛਲੇ ਦਿਨਾਂ ਦੇ ਵਿੱਚ ਜਾਂ ਵਰ੍ਹਿਆਂ ਦੇ ਵਿੱਚ ਸੁਖਨਾਬ ਜੀ ਬਾਰ-ਬਾਰ ਇਹ ਗੱਲ ਹੁੰਦੀ ਸੀ ਕਿ ਸ਼੍ਰੀ ਹਰਿਮੰਦਰ ਸਾਹਿਬ 'ਚ ਜਿਹੜਾ ਬੰਦੀ ਛੋੜ ਦਿਵਸ ਦੇ ਮੌਕੇ, ਦੀਵਾਲੀ ਦੇ ਦਿਵਸ ਦੇ ਮੌਕੇ ਤੇ ਆਤਿਸ਼ਬਾਜ਼ੀ ਚਲਾਈ ਜਾਂਦੀ ਸੀ ਸੰਗਤ ਦੇ ਲਈ, ਉਹਦੇ ਨਾਲ ਪ੍ਰਦੂਸ਼ਣ ਬਹੁਤ ਹੁੰਦਾ ਤੇ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿਹਾ ਕਿ ਅਸੀਂ ਗੁਜਰਾਤ ਦੇ ਅਹਿਮਦਨਗਰ ਤੋਂ ਘੱਟ ਧੂਏ ਵਾਲੇ ਤੇ ਘੱਟ ਆਵਾਜ਼ ਵਾਲੇ ਜਿਹੜੇ ਆ ਉਹ ਆਤਿਸ਼ਬਾਜ਼ੀ ਦੇ ਨਾਲ ਸੰਬੰਧਿਤ ਯੰਤਰ ਮੰਤਰ ਲਿਆਂਦੇ ਆ ਤੇ ਉਹਦੇ ਨਾਲ ਹੀ ਕਹਿੰਦੇ ਆਪਾਂ ਹੁਣ ਐਤਕੀ ਆਤਿਸ਼ਬਾਜ਼ੀ ਕਰਾਂਗੇ ਜ਼ਰੂਰ, ਪਰ ਸ਼੍ਰੀ ਹਰਿਮੰਦਰ ਸਾਹਿਬ ਦੀ ਜਿਹੜੀ ਪਵਿੱਤਰ ਤੇ ਇਤਿਹਾਸਕ ਇਮਾਰਤ ਆ ਉਹਦੀ ਚਮਕ ਦਮਕ ਦੇ ਉੱਤੇ ਬਹੁਤਾ ਨਾ ਪੱਖੀ ਅਸਰ ਜਿਹੜਾ ਉਹ ਨਹੀਂ ਪਏਗਾ। ਤੇ ਨਾਲ ਦੀ ਨਾਲ ਹੁਣ ਦੇਖਦੇ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਦੋਂ ਪ੍ਰਦੂਸ਼ਣ ਕੰਟਰੋਲ ਕਰਨ ਦੇ ਲਈ ਹਾਲ ਦੀ ਘੜੀ ਲੱਗਦਾ ਕਿ ਪੱਬਾਂ ਭਾਰ ਹੈ ਤਾਂ ਆਮ ਸਿੱਖ ਸੰਗਤ ਉਹਦੇ ਇਸ ਫੈਸਲੇ ਨੂੰ ਕਿਵੇਂ ਦੇਖਦੇ ਆ, ਉਹਦੀ ਪ੍ਰਤੀਕਿਰਿਆ ਦਾ ਹਾਲ ਦੀ ਘੜੀ ਇੰਤਜ਼ਾਰ ਰਹਿਣਾ ਜੀ।